जैरी आक ते कौड़े रिठे मिठे हो गए सी
ਸੀ ਦਰੀ ਅੱਕ ਤੇ ਕੋੜੇ ਰੀਠੇ ਮਿੱਠੇ ਹੋ ਗਏ ਸੀ ਰਹਿਮਤ ਭਰੀ ਨਜ਼ਰ ਜਾ ਰਹਿਮਤ ਭਰੀ ਨਜ਼ਰ ਜਾ ਬਲ ਉਹਨਾਂ ਦੇ ਪਾਈ ਮੋਰਾਂ ਵਾਲੀਆਂ ਸਭ ਨੂੰ ਮੋਰਾਂ ਵਾਲੀਆਂ ਸਭ ਨੂੰ ਵੰਡ ਕੇ ਛਕੜਾ ਦੱਸਿਆ ਇਹ ਸਜਿਆ ਕਾ ਜਪੜਾ ਨਾਮ ਵਾਹਿਗੁਰੂ ਕਰਨੀ ਨੇਕ ਕਮਾਈ है गुरु नानक धार के मूरत है जग आयो लोक सुनियो पर लोक सुनियो वेद लोक सुनियो सब दर्शन पायो संगत पार उतारण कहो गुरु नानक साहेब पंथ चलायो वाहे गुरु धन गुरु नानक साहेब आखो संगत जी वाहे गुरु वाहे गुरु गुरु नानक साहेब साहेब ओ जी धार के मूर्त है जग गुरुआं दे गुरु पीरां ने पीर बलियां दे बली ते बाबियां दे बाबे जिन्हां तो वड्डा कोई भी नहीं हर युग दा अवतार सतयुग त्रेता द्वापर वो जितने भी आए बडभागे उन्हां दी निंदिया नहीं पर जे युग कलयुग पावरफुल ना ते कलयुग दे अवतार भी बहुत महान ने किसे युग अंदर कला 14 ते किते 16 पर जदों धन गुरु नानक साहिब दा जिक्र चलदा ना ते जे कला 14-16 दी गल नहीं अनंत कला होए ठाकुर चढ़िया वो गिनिया ही नहीं गईया यो कला किनिया ऐसे सतगुरु जिन्हों तो वड्डा कोई नहीं साध संगत जी पढ़ते असी भी हाँ रोज सब ते वड्डा सतगुर नानक जिन कल राखी मेरी जिन्हों तो वड्डा ही कोई नहीं ये जिन्हों ने जान लिया जिन्हों ने गुरु नानक साहब जी को प्रतख वेख्या प्रतख अखां दे सामने जिवें असीं तुहानूं ते तुसीं सानूं वेखदे हो ना जिन्हां ने प्रतख अखां दे अगे वेख्या ओह धन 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 बाबा आनंद सिंह साहिब जी ते धन धन सत श्री अकाल ते उन्हां नूं ओह वेखण दी जुगती दित्ती बाबा आनंद सिंह साहिब जी तों बख्शिश होई धन बाबा लाल सिंह साहिब जी होरां नूं लालो लाल निहालो निहाल ते जिन्हां पर नज़र करती उन्हां ब्रह्म ज्ञानी साधुआं ने वह भी नदरी नदर निहाल कर दते साधुआं दी महिमा इह ते वेदां तो ना जानी गई चार वेद ज्ञान है बड़ा ज्ञान है उन्हां दे अंदर पर वेद इह नहीं दस सकदे भई आउण वाले समें विच की होना और रब दे प्यारे साधु ते भी दस दिंदे भी कल नूं की होना कल नूं की हजार बरे बाद दे विच की होवेगा दस दिंदे आ गुरु नानक साहिब दे आउण तों पहलां दस दित्ता सी महापुरखां ने भी कलयुग अंदर धन गुरु नानक साहिब आउणगे ब्रह्म ज्ञानी ब्रह्म बेते प्रगट हुंदे रहिंदे उहदी मौज अंदर उहदे भाणे अंदर श्री असीं तुसीं आए हां दुनिया ते मुक्ति लैण वास्ते तरले करते फिरते हाँ कदे इधर भजदे हाँ कदे उधर फिर भी आस कोई नहीं दाता जद मैं सुनदा ना कि तू भगतां नाल बड़ी मुहब्बत करदा भगतां दी सदा ही तू रखदा हर जियो तुर तों रखदा आया तू तो भगतां दी रखदा फिर मैं डोल जाना दाता मैं तो भगती करदा ही कोई नहीं फिर मेरा की बनेगा पर जदों मैं ये पढ़दा ना तुम बख्शनहार हो तुसी पापियां नूं भी बख्श दिता तुसी कामी भी बख्श दिते क्रोधी भी बख्श दिते दात्या उन्हां दे अंदर किते साडा भी ते नंबर लगे ही जाएगा ना इसे वास्ते कीते गुना इन्ने गुनाहगार हाँ मैं इसे ही वास्ते कीते गुना इन्ने के हाजर होवांगा तेरे दरबार एक दिन एदा ना सही
ਉਦਾਂ ਹੀ ਸਹੀ ਆਖਰ ਹੋ ਤਾਂ ਤੇਰਾ ਦੀਦਾਰ ਇੱਕ ਦਿਨ ਤੇਰੇ ਪਿਆਰਿਆਂ ਦੀ ਲਿਸਟ ਅੰਦਰ ਤੇ ਅਸੀਂ ਨਹੀਂ ਆ ਸਕਦੇ ਪਰ ਦਾਤਿਆ ਜਦੋਂ ਕਹਿਣਗੇ ਤੇਰਾ ਨਾਮ ਲੈਂਦੇ ਸੀ ਤੇਰੇ ਬਣ ਬਣ ਬਹਿੰਦੇ ਸੀ ਤੇਰੇ ਸਾਹਮਣੇ ਤੇ ਲਿਆਉਣਗੇ ਲਿਆਓ ਉਹਨਾਂ ਗੁਸਤਾਖਾਂ ਨੂੰ ਮੈਂ ਉਹਨਾਂ ਨੂੰ ਵੇਖਦਾ ਏਡੀ ਜਦੋਂ ਕਿਰਪਾ ਹੋ ਗਈ ਤੁਸਾਂ ਦੇ ਸਾਹਮਣੇ ਲੈ ਜਾਂਦਾ ਤੇ ਸਾਡਾ ਸਾਰਾ ਕੀਤਾ ਕਤਰਿਆ ਉਹ ਪਾਪ ਬਖਸ਼ੇ ਜਾਣਗੇ ਕਿਉਂਕਿ ਤੂੰ ਬਖਸ਼ਣਹਾਰ ਹੈ ਤੂੰ ਸ੍ਰਿਸ਼ਟੀ ਦੇ ਉੱਤੇ ਇੱਕ ਨਹੀਂ ਦੋ ਨਹੀਂ ਸੈਂਕੜੇ ਨਹੀਂ ਲੱਖਾਂ ਨਹੀਂ ਕਰੋੜਾਂ ਨੂੰ ਬਖਸ਼ ਦਿੱਤਾ ਪਰ ਗੁਰੂ ਪਿਆਰਿਓ ਜਿਹੜੇ ਬ੍ਰਹਮ ਗਿਆਨੀ ਧੰਨ ਬਾਬਾ ਲਾਲ ਸਿੰਘ ਸਾਹਿਬ ਜੀ ਵਰਗੇ ਸਾਧੂ ਇਹ ਮੁਕਤੀ ਲੈਣ ਨਹੀਂ ਆਏ ਇਹ ਮਤਾ ਕੋਈ ਭੁਲੇਖਾ ਖਾ ਜਾਏ ਵੀ ਉਹ ਆਏ ਧਰਤੀ 'ਤੇ ਮੁਕਤੀ ਲੈਣ ਵਾਸਤੇ ਨਹੀਂ ਜਨਮ ਮਰਨ ਦੂਹੂ ਮੈਂ ਨਾਹੀਂ ਇਹ ਜਿਹੜੇ ਰੱਬ ਦੇ ਪਿਆਰੇ ਇਹੋ ਜਿਹੇ ਆਉਂਦੇ ਨੇ ਉਹ 60 ਵਰੇ ਹੋ ਗਏ ਹਰ ਸਾਲ ਯਾਦਾਂ ਮਨਾਈਆਂ ਜਾਂਦੀਆਂ ਇਹੋ ਜਿਹਾ ਰੱਬ ਦੇ ਪਿਆਰਿਆਂ ਦੀਆਂ ਯਾਦਾਂ ਬ੍ਰਹਮ ਗਿਆਨੀਆਂ ਦੀਆਂ ਜਦੋਂ ਯਾਦ ਦੇ ਵਿੱਚ ਕੋਈ ਜੁੜਦਾ ਏਡੀ ਕਿਰਪਾ ਹੋ ਜਾਂਦੀ ਮਨ ਇਸ਼ਤ ਫਲ ਪ੍ਰਾਪਤ ਹੋ ਜਾਂਦਾ ਜੋ ਚਾਹੁਣ ਦੇ ਸਕਦੇ ਆ ਲੋਕ ਪਤਾ ਕੀ ਕਹਿੰਦੇ ਆ ਉਹ ਮਿਲਦਾ ਜੀ ਜੋ ਕੁਝ ਮਸਤਕ ਵਿੱਚ ਲਿਖਿਆ ਹੋਇਆ ਨਹੀਂ ਲੋਕ ਇਹ ਗੱਲ ਕਹਿੰਦੇ ਨਾ ਲਓ ਮੈਂ ਹੋਰ ਗੱਲ ਕਹਿਣ ਲੱਗਾ ਸੰਗਤ ਜੀ ਜਿਹੜਾ ਮਸਤਕ ਵਿੱਚ ਨਹੀਂ ਵੀ ਲਿਖਿਆ ਹੋਇਆ ਉਹ ਰੱਬ ਦੇ ਪਿਆਰਿਆਂ ਤੋਂ ਅਰਦਾਸਾ ਬੇਨਤੀ ਕਰਾ ਦਿਓ ਉਹ ਵੀ ਲੈ ਕੇ ਦੇ ਦਿੰਦੇ ਆ ਜਿਹੜਾ ਕਰਮਾਂ ਵਿੱਚ ਨਹੀਂ ਉਹ ਵੀ ਰੱਬ ਤੋਂ ਲੈ ਕੇ ਦੇ ਦਿੰਦੇ ਆ ਮੇਰੀ ਵਾਂਦੀ ਭਗਤ ਛਡਾਵੈ ਵਾਂਦੇ ਭਗਤ ਨਾ ਛੂਟੇ ਮੋਹੇ ਐਸੇ ਸਾਧੂ ਜਿਨ੍ਹਾਂ ਦੀ ਯਾਦ ਵਿੱਚ ਜੁੜ ਕੇ ਬੈਠੇ ਹੋ ਜਿਨ੍ਹਾਂ ਬਾਰੇ ਬਾਣੀ ਕਹਿੰਦੀ ਏ ਜਨਮ ਮਾਰਨ ਦੂਹੂ ਮੈਂ ਨਾਹੀਂ ਜਨ ਪਰ ਉਪਕਾਰੀ ਆਏ ਪਰ ਉਪਕਾਰ ਕਰਨ ਲਈ ਆਏ ਨਾ ਕੀ ਕਰਦੇ ਸੀ ਫਿਰ ਉਹ ਜੀ ਦਾਨ ਦੇ ਭਗਤੀ ਲਾਏ ਨਾ ਸੰਤ ਜਪਾਵੈ ਨਾਮ ਹਰ ਸਿਉਂ ਲੈਣ ਮਿਲਾਏ ਹਰੀ ਨੂੰ ਮਿਲਾ ਦਿੰਦੇ ਨੇ ਰੱਬ ਨੂੰ ਮਿਲਾ ਦਿੰਦੇ ਨੇ ਇੱਕ ਹੋਰ ਰੱਬ ਦੇ ਪਿਆਰੇ ਅਸੀਂ ਤਾਂ ਸੰਤ ਕਹਿੰਦੇ ਅੱਜ ਤਿੜਦੇ ਫਿਰਦੇ ਨਾ ਇਹੋ ਜਿਹੀ ਲੋਗੜ ਭੁਗੜ ਲਿਚਰ ਪਿਚਰ ਜੀ ਸਾਡੇ 'ਚ ਪੈਦਾ ਹੋ ਗਈ ਕਹਿੰਦੇ ਸੰਤ ਤਾਂ ਹੀ ਕੋਈ ਨਹੀਂ ਜਦੋਂ ਮਹਾਂਪੁਰਖਾਂ 'ਤੇ ਜਾਣਾ ਫਿਰ ਸੰਤ ਜੀ ਕਰਦਿਆਂ ਦੀਆਂ ਜ਼ੁਬਾਨਾਂ ਘੱਸ ਜਾਂਦੀਆਂ ਅਤੇ ਜਦੋਂ ਉਹ ਜੀ ਚੰਡਾਲ ਚੌਂਕੜੀ ਜਿਹੜੀ ਬਹੁਤੀ ਆਪਣੇ ਆਪ ਨੂੰ ਪੜ੍ਹੀ ਲਿਖੀ ਅਖਵਾਉਂਦੀ ਸੰਤਾਂ ਨੂੰ ਜਾਣਦੇ ਕੁਝ ਨਹੀਂ ਚੇਤੇ ਰੱਖਿਓ ਕਲਯੁੱਗ ਕਾਲੀ ਬੱਦਲੀ ਇਹ ਕਲਯੁੱਗ ਇਹੋ ਜਿਹੀ ਕਾਲੀ ਬੋਲੀ ਹਨੇਰੀ ਚੜ੍ਹੀ ਹੋਈ ਇਹਦੇ ਵਿੱਚ ਕਲਯੁੱਗ ਕਾਲੀ ਬੱਦਲੀ ਬਰਸ ਰਹੇ ਅੰਗਿਆਰ ਅੱਗ ਵਰ ਰਹੀ ਆ ਜੇ ਸੰਤ ਨਾ ਆਉਂਦੇ ਜਗਤ ਮੇਂ ਉਹ ਜਲ ਮਰਤਾ ਸੰਸਾਰ ਸੱਚ ਜੇ ਸੰਤ ਨਾ ਆਉਂਦੇ ਨਾ ਇਹਨਾਂ ਦੇ ਹੁੰਦਿਆਂ ਸੁਣਦਿਆਂ ਅੱਜ ਈਰਖਾ ਦੇ ਵਿੱਚ ਸੜਦੀ ਪਈ ਲੁਕਾਈ ਦੁਨੀਆ ਸੰਤ ਨਾ ਹੁੰਦੇ ਇਹ ਦੁਨੀਆ ਸੜ ਪੁੱਜ ਕੇ ਸਵਾਹ ਹੋ ਜਾਂਦੀ ਨੇਸ ਤੋਂ ਨਬੂਦ ਹੋ ਜਾਂਦੀ ਇਹਨਾਂ ਸੰਤਾਂ ਨੇ ਥੰਮਿਆ ਹੋਇਆ ਅੱਜ ਵੀ ਜਹਾਨ ਨੂੰ ਜੋ ਚਾਹੁਣ ਉਹ ਕਰਵਾ ਸਕਦੇ ਆ ਐਸੇ ਬ੍ਰਹਮ ਗਿਆਨੀ ਮਹਾਂਪੁਰਖ ਜਿਨ੍ਹਾਂ ਦੀ ਯਾਦ ਅੰਦਰ ਜੁੜ ਕੇ ਬੈਠੇ ਹੋ ਆਓ ਉਹਨਾਂ ਮਹਾਂਪੁਰਖਾਂ ਨੂੰ ਅਸੀਂ ਕੀ ਦੇ ਸਕਦੇ ਹਾਂ ਸਾਡੀ ਔਕਾਤ ਹੈ ਵੀ ਅਸੀਂ 5, 7, 10, 20, 100, 50, 500, 1000 ਰੁਪਈਆ ਦੇ ਕੇ ਆਖੀਏ ਵੀ ਜੀ ਅਸੀਂ ਬੜੀ ਵੱਡੀ ਸੇਵਾ ਕਰਤੀ ਇਹੋ ਜਿਹਾ ਮਾਇਆ ਧਰਤੀ 'ਤੇ ਉਹਨਾਂ ਦੇ ਚਰਨਾਂ ਵਿੱਚ ਰੁਲਦੇ ਫਿਰਦੇ ਆ ਮਾਇਆ ਵੱਲ ਵਹਿੰਦੇ ਨਹੀਂ ਬ੍ਰਹਮ ਗਿਆਨੀ ਉਹ ਜਿਹੜੇ ਬ੍ਰਹਮ ਗਿਆਨੀ ਸਾਧੂ ਨੇ ਨਾ ਉਹਨਾਂ ਨੂੰ ਕੀ ਚਾਹੀਦਾ ਅਤੇ ਪਰਮੇਸ਼ੁਰ ਨੂੰ ਕੀ ਚਾਹੀਦਾ ਪਰਮੇਸ਼ੁਰ ਵੀ ਇੱਕ ਗੱਲ ਦੀ ਭੁੱਖ ਪ੍ਰਗਟ ਕਰਦਾ ਸੱਚ ਹੈ ਨਾਮ ਕੀ ਲਾਗੈ ਭੁੱਖਾ ਪਰਮੇਸ਼ੁਰ ਨੂੰ ਵੀ ਗੋਬਿੰਦ ਭਾਉ ਭਗਤ ਦਾ ਭੁੱਖਾ ਉਹ ਪ੍ਰੇਮ ਦਾ ਭੁੱਖਾ ਏ ਅਕੀਦਤ ਦਾ ਭੁੱਖਾ ਏ ਸ਼ਰਧਾ ਦਾ ਭੁੱਖਾ ਏ ਜਿਹੜਾ ਪ੍ਰੇਮ ਦੇ ਅੰਦਰ ਆ ਕੇ ਯਾਦ ਕਰਦਾ ਨਾ ਉਸ ਪਰਮੇਸ਼ੁਰ ਨੂੰ ਅਤੇ ਪਰਮੇਸ਼ੁਰ ਦੇ ਪਿਆਰਿਆਂ ਨੂੰ ਉਹਦੇ ਉੱਤੇ ਬੜੀ ਵੱਡੀ ਕਿਰਪਾ ਵਰਤ ਜਾਂਦੀ ਏ ਭਾਗਾਂ ਵਾਲਿਓ ਜੋ ਸਾਡੇ ਤੋਂ ਪਹਿਲਾਂ ਸਿੱਖ ਪੰਥ ਦੀ ਉਹ ਮਾਇਆ ਨਾਸ ਸ਼ਖਸੀਅਤ ਸ਼੍ਰੀਮਾਨ ਅਤਿ ਸਤਿਕਾਰਯੋਗ ਸੰਤ ਬਾਬਾ ਦਰਸ਼ਨ ਸਿੰਘ ਸਾਹਿਬ ਜੀ ਗੁਮਟਾਲੇ ਵਾਲੇ ਮਹਾਂਪੁਰਖ ਜਿਨ੍ਹਾਂ ਦਾ ਕੀਰਤਨ ਬਹੁਤ ਹੀ ਸਹਿਜ ਵਾਲਾ ਉਹ ਕੀਰਤਨ ਜਿਹੜੇ ਕੀਰਤਨ ਬਾਰੇ ਮਹਾਰਾਜ ਕਹਿੰਦੇ ਐਸਾ ਕੀਰਤਨ ਕਰ ਮਨ ਮੇਰੇ ਜਿਹੜਾ ਇੱਥੇ ਵੀ ਅਤੇ ਉੱਥੇ ਤੇਰੇ ਕੰਮ ਆਵੇ ਸਹਿਜ ਸੱਚਮੁੱਚ ਬੜਾ ਆਨੰਦ ਜੁੜ ਜਾਂਦਾ ਵੱਡੀ ਕਿਰਪਾ ਹੈ ਫਿਰ ਗੁਰੂ ਕੀ ਕਿਰਪਾ 'ਚ ਹੋਰ ਵਰਤੀ ਉਹਨਾਂ ਦੀ ਸਪੁੱਤਰੀ ਬੀਬੀ ਜਗਦੀਸ਼ ਕੌਰ ਸ਼੍ਰੀ ਰਾਗ ਰਾਗਨ ਮੈਂ ਸ਼੍ਰੀ ਰਾਗ ਪਾਰਸ ਪਖਾਨ ਹੈ ਸਭ ਤੋਂ ਸ੍ਰੇਸ਼ਟ ਸ਼੍ਰੀ ਰਾਗ ਮੰਨਿਆ ਗਿਆ
ਉਹ ਬੀਬੀ ਜੀ ਹੋਰਾਂ ਗਾਇਨ ਕੀਤਾ। ਬੀਬੀ ਪ੍ਰਭਜੋਤ ਕੌਰ ਜੀ ਬਟਾਲੇ ਵਾਲੇ, ਉਹਨਾਂ ਨੇ ਵੀ ਬੜਾ ਪ੍ਰੇਮਮਈ ਆਨੰਦਮਈ ਕੀਰਤਨ ਸਰਵਣ ਕਰਵਾਇਆ। ਮਹਾਂਪੁਰਖ ਦਿਆਲੂ ਕਿਰਪਾਲੂ ਸ਼੍ਰੀਮਾਨ ਸੰਤ ਬਾਬਾ ਕੁਲਵੰਤ ਸਿੰਘ ਸਾਹਿਬ ਜੀ ਬਹੁਤ ਪ੍ਰੇਮ ਵਾਲੇ ਸਾਧੂ ਨੇ। ਗੁਰੂ ਕੀ ਕਿਰਪਾ ਹੈ, ਇਹ ਸਾਰੇ ਅਸੀਂ ਉਹ ਜਿੰਨੇ ਵੀ ਹਾਂ ਉਹਨਾਂ ਦੇ ਪ੍ਰੇਮ ਦੇ ਵਜੇ ਇੱਥੇ ਆਏ ਹੋਏ ਹਾਂ। ਉਹਨਾਂ ਦਾ ਪ੍ਰੇਮ ਸਾਰੀ ਦੁਨੀਆ ਦੇ ਵਿੱਚ, ਕੋਈ ਕੈਨੇਡਾ ਬੈਠਾ, ਕੋਈ ਅਮਰੀਕਾ ਬੈਠਾ, ਇੰਗਲੈਂਡ, ਸਪੇਨ ਦੀ ਧਰਤੀ 'ਤੇ ਵੀਰ ਗਗਨਦੀਪ ਸਿੰਘ ਜੀ, ਉਹ ਉੱਥੋਂ ਉਸ ਵੀਰ ਨੇ ਵਾਰ ਵਾਰ, ਇੱਕ ਵਾਰ ਨਹੀਂ ਪਤਾ ਨਹੀਂ ਕਿੰਨੀ ਕੁ ਵਾਰੀ, ਮਹਾਂਪੁਰਖਾਂ ਦਾ ਸੁਨੇਹਾ ਸਾਡੇ ਤੱਕ ਪਹੁੰਚਾਇਆ। ਬੜੀ ਵੱਡੀ ਕਿਰਪਾ ਵਰਤੀ ਗੁਰਸੰਗਤ ਜੀ, ਬੇਅੰਤ ਬਖਸ਼ਿਸ਼ ਵਰਤੀਏ। ਆਓ ਉਹਨਾਂ ਗੁਰਬਾਣੀ ਦਾ ਕੀਰਤਨ ਅਤੇ ਗੁਰਮਤ ਵਿਚਾਰ ਆਪ ਜੀ ਨੂੰ ਸੁਣਾਏ। ਉਹਨਾਂ ਕੋਲ ਤਾਂ ਬੜਾ ਵਿਦਵਤਾ ਭਰਿਆ ਖਜ਼ਾਨਾ ਹੈ, ਇਹਨਾਂ ਰੱਬ ਦੇ ਪਿਆਰਿਆਂ ਕੋਲ ਅਮੁੱਕ, ਜਿਹੜਾ ਮੁੱਕ ਨਹੀਂ ਸਕਦਾ ਉਹ ਖਜ਼ਾਨਾ, ਸਾਧੂਆਂ ਕੋਲ ਅਮਾਲ। ਤਾਂ ਹੀ ਤਾਂ ਕਿਸੇ ਨੇ ਆਖਿਆ, ਫੇ ਫੱਕਰ ਨੂੰ ਕਰਨਾ ਸਲਾਮ ਚਾਹੀਏ। ਇਹਨਾਂ ਸਾਧੂਆਂ ਨੂੰ, ਇਹਨਾਂ ਰੱਬ ਦੇ ਫਕੀਰਾਂ ਨੂੰ ਸਲਾਮ ਨਮਸਕਾਰ ਕਰਿਆ ਕਰੋ, ਨਿੰਦਿਆ ਨਾ ਕਰਿਆ ਕਰੋ। ਫੇ ਫੱਕਰ ਨੂੰ ਕਰਨਾ ਸਲਾਮ ਚਾਹੀਏ, ਭਾਵੇਂ ਹਾਲ ਤੋਂ ਹਾਲ ਬੇਹਾਲ ਹੋਵੇ। ਓਏ ਇੰਨਾ ਕਿਸੇ ਦੇ ਕੋਲ ਨਹੀਂ ਮਾਲ ਭਰਿਆ ਜਿੰਨਾ ਸਾਧੂਆਂ ਕੋਲ ਅਮਾਲ ਹੋਵੇ। ਸਾਧੂਆਂ ਕੋਲ ਅਮਾਲ, ਅਮੁੱਕ ਮੁੱਕਣ ਵਾਲਾ ਇੰਨਾ ਇਹਨਾਂ ਕੋਲ। ਸਾਧੂਆਂ ਕੋਲ ਅਮਾਲ ਹੋਵੇ, ਮੰਦੀ ਨਜ਼ਰ ਦੇ ਨਾਲ ਨਾ ਮੂਲ ਵੇਖੀ, ਖੌਰੇ ਇਹਨਾਂ ਦਾ ਪਿੱਛਾ ਕਮਾਲ ਹੋਵੇ। ਸੰਤ ਰੇਣ ਨਾ ਨਿੰਦੀਏ ਸਾਧੂਆਂ ਨੂੰ, ਖਬਰੇ ਗੋਦੜੀ ਚ ਛਿਪਿਆ ਲਾਲ ਹੋਵੇ। ਸੱਚ ਜੀ, ਸਤਿ ਸ਼੍ਰੀ ਅਕਾਲ। ਲਾਲ ਗੋਦੜੀ ਵਿੱਚ ਹੁੰਦੇ ਆ, ਤੇ ਇਹ ਉਹ ਪੰਥ ਦੇ ਸਿਰਮੌਰ ਕੀਰਤਨੀਏ, ਸਿਰਮੌਰ ਸਾਧੂ ਸ਼੍ਰੀਮਾਨ ਧੰਨ ਬਾਬਾ ਆਨੰਦ ਸਿੰਘ ਸਾਹਿਬ ਜੀ, ਧੰਨ ਬਾਬਾ ਈਸ਼ਰ ਸਿੰਘ ਸਾਹਿਬ ਜੀ, ਹੁਣ ਬਾਬਾ ਲਾਲ ਸਿੰਘ ਸਾਹਿਬ ਜੀ ਤੋਂ ਬਾਅਦ ਬਾਬਾ ਜੀ ਬਹੁਤ ਵੱਡੀ ਗੁਰੂ ਕੀ ਕਿਰਪਾ ਵਰਤਾ ਰਹੇ ਨੇ। ਗੁਰੂ ਕੀ ਬਖਸ਼ਿਸ਼ ਹੈ, ਉਹ ਨਾਨਕ ਸਰ ਭਗਤੀ ਦਾ ਘਰ, ਜਿੱਥੋਂ ਹਮੇਸ਼ਾ ਹੀ ਭਗਤੀ ਪ੍ਰਫੁੱਲਤ ਕਰਨ ਵਾਸਤੇ ਕੋਈ ਨਾ ਕੋਈ ਪ੍ਰਗਟ ਹੁੰਦਾ ਰਿਹਾ। ਸ਼੍ਰੀਮਾਨ ਸੰਤ ਬਾਬਾ ਸੁਖਦੇਵ ਸਿੰਘ ਸਾਹਿਬ ਜੀ, ਉਹ ਇਸ ਵੇਲੇ ਬੜਾ ਵੱਡਾ ਬਹੁਤ ਡਟ ਕੇ ਪ੍ਰਚਾਰ ਕਰ ਰਹੇ ਆ। ਨਧੜਕ ਸਾਧੂ, ਹੱਦ ਟੱਪੇ ਔਲੀਆ, ਬੇਹੱਦ ਟੱਪੇ ਪੀਰ, ਹੱਦ ਬੇਹੱਦ ਦੋਨੋਂ ਟੱਪੇ ਸੋ ਹੈ ਅਸਲ ਫਕੀਰ ਬਾਬੇ ਸੁਖਦੇਵ ਸਿੰਘ ਵਰਗਾ। ਉਹ ਫੱਕਰ ਸਾਧੂ ਜੋ ਚਾਹੁਣ ਸੱਤ, ਸਤਿਕਾਰਯੋ ਧੰਨ ਬਾਬਾ ਜੀ ਭਾਈ ਸਾਹਿਬ ਗੁਰ ਇਕਬਾਲ ਸਿੰਘ ਜੀ, ਉਹਨਾਂ ਤੋਂ ਬਰਸਾਏ ਅਤਿ ਸਤਿਕਾਰਯੋਗ ਬਾਬਾ ਅਮਨਦੀਪ ਸਿੰਘ ਜੀ, ਸਾਰੇ ਪ੍ਰੇਮ ਅੰਦਰ ਜੁੜੇ ਬੈਠੇ ਹੋ, ਪਹਿਲਾਂ ਵੀ ਕੀਰਤਨ ਸੁਣਿਆ। ਲਓ ਆ ਥੋੜ੍ਹਾ ਜਿਹਾ ਸਮਾਂ, ਇਹ ਅਸੀਂ ਵਿਚਾਲੇ ਪਤਾ ਕਿਉਂ ਆਏ ਹਾਂ, ਕਿਉਂਕਿ ਜੇ ਕੋਈ ਮਾੜਾ ਮੋਟਾ ਸੌਣ ਸੂਣ ਲੱਗੇ ਤਾਂ ਉਹਨੂੰ ਹਲੂਣਾ ਜਿਹਾ ਦੇ ਕੇ ਜਗਾ ਦਈਏ, ਤਾਂ ਕਿ ਮੁੜ ਕੇ ਮਹਾਂਪੁਰਖਾਂ ਅਨਮੋਲ ਬਚਨ ਸਰਵਣ ਕਰਵਾਉਣੇ, ਅਨਮੋਲ ਉਹ ਕਿਤੇ ਵਿਸਰ ਨਾ ਜਾਣ। ਪਰ ਇੱਕ ਗੱਲ ਪੱਕੀ ਏ, ਤੁਸੀਂ ਇਸ ਗੱਲ ਨੂੰ ਜਾਣਦੇ ਹੋ ਕਿ ਇਹ ਰਾਤ ਫਿਰ ਨਾ ਹੋਊਗੀ, ਅੱਜ ਦੀ ਰਾਤ ਕੱਲ੍ਹ ਨੂੰ ਨਹੀਂ। ਜਿਹੜਾ ਵੇਲਾ ਇੱਕ ਵਾਰੀ ਲੰਘ ਜਾਂਦਾ ਉਹ ਮੁੜ ਕੇ ਨਹੀਂ ਆਉਂਦਾ, ਉਹ ਵੇਲਾ ਲੱਭਦਾ ਨਹੀਂ ਜਿਹੜਾ ਹੱਥੋਂ ਗਵਾਚ ਗਿਆ, ਉਹ ਜੋਬਨ ਮੁੜਦਾ ਨਹੀਂ ਜਿਹੜਾ ਪੱਤਰਾ ਵਾਚ ਗਿਆ। ਪਾਣੀ ਦਰਿਆਵਾਂ ਦੇ ਇੱਕ ਵਾਰ ਜੋ ਬਹਿ ਗਏ ਨੇ, ਪਰਤਣ ਨਾ ਪੱਤਣਾ ਤੇ ਇਹ ਦਾਨੇ ਕਹਿ ਗਏ ਨੇ। ਭਾਈ ਵੀਰ ਸਿੰਘ ਜੀ ਕਹਿੰਦੇ, ਰਹੀ ਵਾਸਤੇ ਘੱਤ ਸਮੇਂ ਨੇ ਇੱਕ ਨਾ ਮੰਨੀ, ਇਹ ਨਹੀਂ ਮੰਨਦਾ ਕਿਸੇ ਦੀ। ਇਸ ਵਕਤ ਨੇ ਕਿਸ ਕਾ ਇੰਤਜ਼ਾਰ ਕੀਆ, ਇਸ ਨੇ ਤੋ ਹਰ ਸ਼ੈ ਪੈ ਆਪਣਾ ਵਾਰ ਕੀਆ, ਕਿੱਥੇ ਤੈਂਡੇ ਮਾਪਿਆਂ ਜਿੰਨੀ ਤੂੰ ਜਣਿਓ ਹੈ, ਕਿੱਥੇ ਚਲ ਗਏ ਓਏ ਤੈਂ ਪਾਸੋਂ ਓਏ ਲੱਦ ਗਏ, ਤੂੰ ਅਜੇ ਨਾ ਪਤੀਣਿਓ ਹੈ, ਤੂੰ ਹਜੇ ਵੀ ਨਹੀਂ ਜਾਣਿਆ ਵੀ ਇੱਕ ਦਿਨ ਅਸਾਂ ਵੀ ਉੱਥੇ ਜਾਣਾ, ਜਦ ਜਾਣਾ ਏ ਘੱਲੇ ਆਵੇ ਨਾਨਕਾ, ਜਦ ਘੱਲੇ ਉਹਦੇ ਆਏ ਹਾਂ ਤੇ ਜਦੋਂ ਸੱਦਦਾ ਸੱਦੇ ਉੱਠੀ ਜਾਹੇ, ਫਿਰ ਜਾਣਾ ਨਹੀਂ, ਜਾਣ ਨੂੰ ਦਿਲ ਨਹੀਂ ਕਿਸੇ ਦਾ ਕਰਦਾ, ਜੀ ਨਹੀਂ ਕਰਦਾ, ਭਰਿਆ ਮੇਲਾ ਛੱਡਣ ਨੂੰ, ਪਾ ਕੇ ਨਾਲ ਜਮਾਂ ਦੇ ਬਾਪੂ ਬਹਿ ਗਿਆ ਫੇਰ ਅੜਾਉਣੀ, ਕਹਿੰਦਾ ਮੈਂ ਨਹੀਂ ਜਾਂਦਾ ਹਾਲੇ ਤੇ ਪੋਤਾ ਵਿਆਹੁਣਾ, ਤੇ ਫਿਰ ਜਮਾਂ ਨੇ ਫੜ ਕੇ ਡੰਡਾ, ਤੜਕ ਤੜਕ ਤੜ ਤੋੜੀਆਂ ਹੱਡੀਆਂ ਬਾਪੂ ਦੀਆਂ, ਬਾਪੂ ਜੀ ਹੁਣ ਤੁਰ ਪਓ ਅਗਲੇ ਜਹਾਨ ਨੂੰ। ਹੁਣ ਬਾਪੂ ਤੇ ਕੋਈ ਕੋਈ ਬਣਦਾ ਜਵਾਨੀ 'ਚ ਲਈ ਜਾਂਦੇ ਆ, ਜਿੰਦ ਨਮਾਣੀ ਕੱਢੀਏ
ਹੱਡਾਂ ਕੋ ਕੜਕਾਏ ਕੜਕ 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 ਕਰਦੀਆਂ ਜਦੋਂ ਹੱਡੀਆਂ ਟੁੱਟਦੀਆਂ ਨਾ ਫਿਰ ਨੌਂ ਪੁੱਤ ਵੀ ਗਸ਼ੀਆਂ ਖਾਂਦੇ ਫਿਰਦੇ ਆ ਸਾਡਾ ਬਾਪੂ ਬਾਪੂ ਵਿਚਾਰੇ ਨੂੰ ਕਸ਼ਟ ਬੜਾ ਹੋਇਆ ਜੇ ਬਾਪੂ ਕਰਦਾ ਭਜਨ ਬਾਪੂ ਕਰਦਾ ਸਿਮਰਨ ਤੇ ਬਾਪੂ ਦਾ ਫਿਰ ਹਾਲ ਨਾ ਹੁੰਦਾ ਜਦੋਂ ਫਿਰ ਇਹੋ ਜਿਹਾ ਵੇਲਾ ਆਉਂਦਾ ਹੀ ਨਾ ਫਿਰ ਬੜੇ ਹੱਥ ਜੋੜਦੇ ਮਹਾਰਾਜ ਜੀ ਹੁਣ ਕਿਰਪਾ ਕਰ ਦਿਓ ਮਹਾਰਾਜ ਕਹਿੰਦੇ ਆਪਕਾ ਕਹਿਆ ਨਾਮ ਨਾ ਮਿਲੇ ਹੀ ਹੁਣ ਨਹੀਂ ਮਿਲਣਾ ਤੂੰ ਸੌ ਜੀਅੜੇ ਭਾਰੀ ਜੀਓ ਹੁਣ ਭਾਰੀਆਂ ਸਜਾਵਾਂ ਸਹਿ ਆ 84 ਲੱਖ ਗੇੜਾ ਕੱਢ ਕੇ ਆ ਜਾਈ ਕੂਕਰ ਹੈ ਸੂਕਰ ਹੈ ਗਰਦ ਵੈ ਇਹ ਗਧੇ ਗੁਧੇ ਪਾਜੋ ਬਣਦੇ ਫਿਰਦੇ ਸਾਰਾ ਕੁਝ ਬਾਂਦਰ ਟਪੂਸੀਆਂ ਮਾਰ ਕੇ ਫੇਰ ਆ ਜਾਈ ਹੁਣ ਨਹੀਂ ਮਿਲਣਾ ਇੱਕ ਵਾਰੀ ਜੋ ਲੰਘਿਆ ਵੇਲਾ ਮੁੜ ਕੇ ਹੱਥ ਨਹੀਂ ਆਉਂਦਾ ਸੰਗਤ ਜੀ ਇੱਕ ਕਬਰ ਚੋਂ ਪਈ ਆਵਾਜ਼ ਕੰਨੀ ਰਾਈਆ ਠਾਰ ਚਾ ਕਿੱਥੇ ਭੱਜਾ ਜਾਣਾ ਓਏ ਭੱਜਾ ਹੀ ਜਾ ਰਿਹਾ ਭੱਜਾ ਹੀ ਜਾ ਰਿਹਾ ਇੱਕ ਕਬਰ ਚੋਂ ਪਈ ਆਵਾਜ਼ ਕੰਨੀ ਰਾਈਆ ਠਾਰ ਚਾ ਆ ਹੈ ਘਰ ਤੇਰਾ ਇੱਥੇ ਆਉਣਾ ਤਾਂ ਸ਼ਮਸ਼ਾਨ ਵਿੱਚ ਇੱਕ ਦਿਨ ਟੁੱਟ ਕੇ ਧਰਤ ਤੇ ਡਿੱਗ ਪੈਣਾ ਸੱਚ ਜਾਣ ਸੁਰਖਾਵ ਦਾ ਪਰ ਤੇਰਾ ਠੱਗੀਆਂ ਮਾਰ ਠੱਗਾ ਧਨ ਇਕੱਠਾ ਕਰੀ ਜਾਣਾ ਨਾਲ ਜਾਣਾ ਨੀ ਮਾਲ ਤੇ ਜ਼ਰ ਤੇਰਾ ਇੱਕ ਦਿਨ ਟੁੱਟ ਕੇ ਧਰਤ ਤੇ ਡਿੱਗ ਪੈਣਾ ਸੱਚ ਜਾਣ ਸੁਰਖਾਵ ਦਾ ਪਰ ਤੇਰਾ ਜਿੱਥੋਂ ਦੌੜ ਕੇ ਲੰਘਦਾ ਜਾ ਰਿਹਾ ਏ ਇੱਕ ਦਿਨ ਅੰਤ ਤੈਨੂੰ ਇੱਥੇ ਹੀ ਆਉਣਾ ਪੈਣਾ ਮੈਥੋਂ ਡਰੀ ਨਾ ਤੂੰ ਨਾ ਦਾਨ ਕੋਮਲ ਕਿਉਂਕਿ ਮੇਰੀ ਗੋਦ ਵਿੱਚ ਤੈਨੂੰ ਸਮਾਉਣਾ ਹੀ ਪੈਣਾ ਇਸੇ ਵਿਆਹ 'ਤੇ ਜਾਣਾ ਹੀ ਪੈਣਾ ਨਾ ਹੁਣ ਤਾਂ ਡਰ ਕੇ ਲੰਘੀ ਜਾ ਰਿਹਾ ਜਦੋਂ ਚਾਰ ਭਾਈ ਚੋਕੇ ਲਿਆਉਣਗੇ ਉਹ ਜਿਹੜੇ ਕਹਿੰਦੇ ਬੜਾ ਪ੍ਰੇਮ ਕਰਦੇ ਆ ਉਹ ਵੀ ਕਹਿਣਗੇ ਕਾਢੋ ਕਾਢੋ ਕੱਢ ਦਿਓ ਲੈ ਜਾਓ ਕਿਤੇ ਭੂਤ ਬਣ ਕੇ ਨਾ ਚਿੰਬੜ ਜਾਏ ਤੇਰੀ ਇਹ ਦਸ਼ਾ ਨਾ ਹੋਵੇ ਤੇਰੀ ਇਹ ਹਾਲਤ ਨਾ ਹੋਵੇ ਫਿਰ ਕਰ ਕੀ ਮਹਾਰਾਜ ਕਹਿੰਦੇ ਭਾਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ ਆ ਵੇਲਾ ਮਿਲ ਹੁੰਦਾ ਤੇ ਮਿਲਣਾ ਤੁਸੀਂ ਇਸ ਗੱਲ ਨੂੰ ਜਾਣਦੇ ਹੋ ਕਿ ਇਹ ਰਾਤ ਫਿਰ ਨਾ ਹੋਗੀ ਜੇ ਬਾਤ ਫਿਰ ਨਾ ਹੋਗੀ ਬਾਦਲ ਤੋਂ ਫਿਰ ਵੀ ਆਏਗੇ ਲੇਕਿਨ ਇਹ ਬਰਸਾਤ ਫਿਰ ਨਾ ਹੋਗੀ ਸੱਚ ਇਹ ਅੱਜ ਹੀ ਹੈ ਪਰ ਬੁੱਲੇ ਸ਼ਾਹ ਕਹਿੰਦਾ ਰਾਤ ਨੂੰ ਜਾ ਕੇ ਅਹੰਕਾਰ ਵੀ ਨਾ ਕਰੀ ਅਸੀਂ ਤਾਂ ਨਾ ਇੱਕ ਜਪਜੀ ਸਾਹਿਬ ਦਾ ਪਾਠ ਵਾਧੂ ਕਰ ਲਈਏ ਜਿੰਨਾ ਚਿਰ ਪਚੀਤੀਆਂ ਨੂੰ ਦੱਸਦੇ ਨੇ ਅੱਜ ਇੱਕ ਜਪਜੀ ਸਾਹਿਬ ਵਾਧੂ ਪੜ੍ਹਿਆ ਅਤੇ ਸਾਨੂੰ ਪ੍ਰਸ਼ਾਦਾ ਹਜ਼ਮ ਨਹੀਂ ਹੁੰਦਾ ਅਤੇ ਕਈ ਵਾਰੀ ਜਪਜੀ ਸਾਹਿਬ ਪੜ੍ਹਦੇ ਪੜ੍ਹਦੇ ਰਹਿ ਰਸ ਦਾ ਭੋਗ ਪਾ ਬਹਿੰਦੇ ਹਾਂ ਇੰਨਾ ਕੁ ਸਾਡਾ ਧਿਆਨ ਹੁੰਦਾ ਅਤੇ ਕਈ ਵਾਰੀ ਰਹਿ ਰਸ ਆਪ ਪੜ੍ਹਦੇ ਪੜ੍ਹਦੇ ਜਪਜੀ ਸਾਹਿਬ ਮੁੰਡਾ ਸੰਤੋਖ ਸਰਮ ਪਤ ਝੋਲੀ ਪਤਾ ਉਦੋਂ ਲੱਗਦਾ ਉਹ ਤੇਰੀ ਆ ਤਾਂ ਸਲੋਕ 'ਤੇ ਆ ਗਏ ਉਹ ਕਿਉਂ ਹੁੰਦਾ ਕਿਉਂਕਿ ਧਿਆਨ ਨਾਲ ਨਹੀਂ ਪੜ੍ਹਦੇ ਇਹ ਜਿਹੜੀ ਗੱਲ ਕਹਿੰਦੇ ਹਾਂ ਜੀ ਬਾਣੀ 'ਤੇ ਪੜ੍ਹਦੇ ਹਾਂ ਪਰ ਮਨ ਨਹੀਂ ਲੱਗਦਾ ਧੰਨ ਗੁਰੂ ਨਾਨਕ ਸਾਹਿਬ ਜਿਹਨਾਂ ਦਾ ਪ੍ਰਗਟ ਦਿਹਾੜਾ ਵੀ ਆ ਰਿਹਾ ਸੰਗਤ ਜੀ ਉਹ ਪਤਾ ਕੀ ਕਹਿੰਦੇ ਆ ਭਾਈ ਝੰਡਾ ਝੰਡਾ ਕਹਿੰਦਾ ਮਹਾਰਾਜ ਮਨ ਨਹੀਂ ਲੱਗਦਾ ਜਪਜੀ ਸਾਹਿਬ ਬੜਾ ਪੜ੍ਹਦਾ ਪਰ ਟਿਕਾ ਨਹੀਂ ਬਣਦਾ ਮਹਾਰਾਜ ਕਹਿੰਦੇ ਕੱਲ੍ਹ ਨੂੰ ਸਾਡੇ ਕੋਲ ਬਹਿ ਕੇ ਪੜ੍ਹੀ ਹੁਣ ਬਾਣੀ ਪੜ੍ਹੀ ਜਿਉਂ ਜਿਉਂ ਪੌੜੀ 1, 2, 3, 4, 5 ਚੜ੍ਹਦਾ ਜਾਂਦਾ ਜਪਜੀ ਸਾਹਿਬ ਦੀਆਂ ਪੌੜੀਆਂ ਸੁਣਿਆ ਤੋਂ ਪੜ੍ਹ ਕੇ ਫਿਰ ਮੰਨਿਆ ਦੇ ਵਿੱਚ ਚਲਿਆ ਗਿਆ ਅਤੇ ਫਿਰ ਜਦੋਂ ਇਹ ਕਿਹਾ ਨਾ ਵੀ ਸੱਚ ਖੰਡ ਵਸੈ ਨਿਰੰਕਾਰ ਪਤਾ ਹੀ ਨਹੀਂ ਕਿੱਥੇ ਚਲਿਆ ਗਿਆ ਸੱਚ ਖੰਡ ਹੀ ਚਲ ਗਿਆ ਗੁਰੂ ਨਾਨਕ ਸਾਹਿਬ ਬੜੇ ਵੱਡੇ ਆਸਣ 'ਤੇ ਬੈਠੇ ਮਹਾਰਾਜ ਜੀ ਨੇ ਕਿਰਪਾ ਕੀਤੀ ਵਾਪਸ ਆਇਆ ਪੜਿਆ ਜਿਨੀ ਨਾਮ ਤੇ ਆਇਆ ਗਏ ਮਸਕਤ ਕਾਲ ਨਾਨਕ ਦੇ ਮੁਖ ਉਜਲੇ ਛੁੱਟੀ ਨਾਲ ਜਦੋਂ ਪੜਿਆ ਨਾ ਨਾਨਕ ਤੇ ਮੁਖ ਉਜਲੇ ਕਿਹੜੇ ਜੀ ਜਿਹੜੇ ਜਪਦੇ ਨੇ ਸਤਨਾਮ ਸ੍ਰੀ ਵਾਹਿਗੁਰੂ ਜਿਹੜੇ ਪੜ੍ਹਦੇ ਨੇ ਬਾਣੀ ਧੰਨ ਬਾਬਾ ਕੁਲਵੰਤ ਸਿੰਘ ਜੀ ਵਰਗੇ ਬਾਬਾ ਦਰਸ਼ਨ ਸਿੰਘ ਸਾਹਿਬ ਜੀ ਵਰਗੇ ਮੇਰੇ ਦਿਆਲੂ ਕਿਰਪਾਲੂ ਧੰਨ ਬਾਬਾ ਦਇਆ ਸਿੰਘ ਸਾਹਿਬ ਜੀ ਵਰਗੇ ਉਹ ਮੁੱਖ ਉਜਲੇ ਕੇਤੀ ਛੁੱਟੀ ਨਾਲ ਉਹਨਾਂ ਨਾਲ ਤਾਂ ਕਈ ਹੋਰ ਵੀ ਛੁੱਟ ਜਾਂਦੇ ਆ ਕਈਆਂ ਦਾ ਭਲਾ ਹੋ ਜਾਂਦਾ ਬੁੱਲੇ ਸ਼ਾਹ ਕਹਿੰਦਾ ਸੱਜਣਾ ਰਾਤੀ ਜਾਗੇ ਕਰੇ ਇਬਾਦਤ ਉਹ ਰਾਤ ਨੂੰ ਜਾਗਣ ਕੁੱਤੇ ਉਹ ਵੀ ਤਾਂ ਜਾਗਦੇ ਆ ਸਾਰੀ ਰਾਤੀ ਪਹਿਰਾ ਦਿੰਦੇ ਦਿਨੇ ਜਾ ਰੂੜੀ ਤੇ ਸੁੱਤੇ ਤੇ ਤੂੰ ਕੀ ਕਰਦਾ ਰਾਤ ਜਾਗ ਲਈ ਤੇ ਧੜੀ ਧੜੀ ਖਾ ਕੇ ਅੰਨ 25 ਪ੍ਰਸ਼ਾਦੇ ਵੀ ਕੀ ਛੱਕ ਜਾਂਦੇ ਆ
ਤੇ ਫਿਰ ਅਨਹਦ ਨਾਦ ਉਹਨਾਂ ਦਾ ਉਹ ਖੜਕਦਾ ਨਿਹੰਗ ਸਿੰਘ ਆ ਜਿਹੜੇ ਘਰਾੜੇ ਮਾਰਦੇ ਉਹਨੂੰ ਅਨਹਦ ਨਾਦ ਕਹਿੰਦੇ ਆ। ਫਿਰ ਅਨਹਦ ਨਾਦ ਉਹ ਕਿਲੋਮੀਟਰ ਮੀਟਰ ਤੱਕ ਪਹੁੰਚਦਾ, ਕਰੜ ਕਰੜ ਹੁੰਦੀ ਪਈ ਤੇ ਉਹ ਕਹਿੰਦਾ ਜੀ ਮੈਂ ਵੀ ਦੁਨੀਆਂ ਤੇ ਆਇਆ, ਇਹੋ ਜਿਹਾ ਆਇਆ ਸਫਲ ਹੈ ਕਿਤੇ ਫਿੱਟ ਅਵੇਹਾ ਜੀਵਿਆ ਜਿੱਤ ਖਾਏ ਵਧਾਇਆ ਪੇਟ, ਇਹੋ ਜਿਹਾ ਫਿੱਟ ਦੁਰ ਫਿੜੇ ਮੂੰਹ ਕਿਸੇ ਨੂੰ ਕਹਿ ਦਿਓ ਨਾ ਤੇ ਅਗਲਾ ਗੜ ਪੈ ਜਾਂਦਾ। ਮਹਾਰਾਜ ਕਹਿੰਦੇ ਫਿੱਟ ਅਵੇਹਾ ਜੀਵਿਆ, ਉਹਦਾ ਜੀਣਾ ਕਿਹਦਾ ਹੋਏ ਜਿਹਨੇ ਐਸਾ ਕੁਝ ਕੀਤਾ। ਖੈਰ ਮਜਬੂਨ ਲੰਬਾ ਰਾਤੀ ਜਾਗਣ ਕਰੇ ਇਬਾਦਤ, ਰਾਤ ਨੂੰ ਜਾਗਣ ਕੁੱਤੇ ਤੈਥੋਂ ਉੱਤੇ, ਸਾਰੀ ਰਾਤੀ ਪਹਿਰਾ ਦਿੰਦੇ ਦਿਨੇ ਜਾ ਰੂੜੀ ਤੇ ਸੁੱਤੇ, ਓਏ ਮਾਲਕ ਦਾ ਦਰ ਫੇਰ ਵੀ ਨਹੀਂ ਛੱਡਦੇ ਭਾਵੇਂ ਸੌ ਸੌ ਮਾਰੇ ਜੁੱਤੇ। ਉੱਠ ਬੁੱਲਿਆ ਉੱਠ ਨਾਮ ਧਿਆਲਾ, ਨਹੀਂ ਤਾਂ ਬਾਜ਼ੀ ਲੈ ਕੇ ਕੁੱਤੇ ਉਹ ਤੈਥੋਂ ਉੱਤੇ, ਨਹੀਂ ਤਾਂ ਕਿਤੇ ਉੱਪਰ ਚਲੇ ਜਾਣਗੇ। ਆ ਪ੍ਰੇਮ ਦੇ ਅੰਦਰ ਆ ਗੁਰੂ ਸੰਗਤ ਜੀ, ਇੱਧਰ ਪਾਕਿਸਤਾਨ ਵੀ ਲੱਗ ਗਈ ਆ ਬਾਰਡਰ ਦੇ ਉੱਤੇ, ਉਹਨਾਂ ਦੀਆਂ ਫੌਜਾਂ ਵੀ ਖੜੀਆਂ ਹੋਣੀਆਂ ਅਤੇ ਇੱਧਰਲੇ ਵਾਲੇ ਵੀ ਖੜੇ ਹੋਣੇ ਆ, ਅਤੇ ਇੱਥੇ ਇਹ ਬਾਜਾਂ ਵਾਲੇ ਦੀਆਂ ਫੌਜਾਂ ਬੈਠੀਆਂ। ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਇੱਕੋ ਹੀ ਨੇ, ਦੋ ਨਾ ਜਾਣੇ ਆ ਜੇ ਉਹ ਕਲਗੀ ਵਾਲੇ ਦੀਆਂ ਫੌਜਾਂ, ਉਹ ਪਾਕਿਸਤਾਨ ਵਾਲਿਆਂ ਨੂੰ ਵੀ ਪਤਾ ਲੱਗ ਜਾਵੇ ਇੱਥੇ ਕਿਤੇ ਖਾਲਸਾ ਬੈਠਾ, ਅਤੇ ਦੂਜਿਆਂ ਨੂੰ ਵੀ ਪਤਾ ਲੱਗ ਜਾ ਇੱਦਾਂ ਗਰਜਵੀਂ ਆਵਾਜ਼ 'ਚ ਫਤਿਹ ਬੁਲਾਇਓ, ਤੁਹਾਡਾ ਇਹ ਛੱਡਿਆ ਫਤਿਹ ਦਾ ਜੈਕਾਰਾ, ਗੱਜ ਕੇ ਬੁਲਾਇਆ ਫਤਿਹ ਦਾ ਜੈਕਾਰਾ ਦੂਰ ਦਰਾਜ ਤੱਕ ਖਾਲਸੇ ਦੇ ਜਾਗਣ ਦੀ ਔਰ ਖਾਲਸੇ ਪੰਥ ਦੀ ਚੜ੍ਹਦੀ ਕਲਾ ਦੀ ਪ੍ਰਤੀਕ ਇਹ ਫਤਿਹ, ਇਹ ਗੂੰਜ ਪੈ ਜਾਣੀ ਚਾਹੀਦੀ ਆ। ਜਿਹਨੇ ਕਦੇ ਨਹੀਂ ਵੀ ਬੁਲਾਈ ਬੁਲਾ ਦਿਓ, ਕੁਝ ਨਹੀਂ ਹੁੰਦਾ, ਐਂਬੂਲੈਂਸ ਲਿਆ ਕੇ ਖੜੀ ਕੀਤੀ, ਮਹਾਂਪੁਰਖਾਂ ਨਾ ਲੈ ਜਾਣਗੇ ਚੌਕੇ ਜੇ ਕੁਝ ਹੋ ਗਿਆ। ਕਈ ਜਾਣ ਨੂੰ ਇਹੀ ਡਰ ਰਹਿੰਦਾ ਵੀ ਕਿਤੇ ਫਤਿਹ ਬੁਲਾ ਤੀ, ਅਸੀਂ ਆਸਟ੍ਰੇਲੀਆ ਗਏ ਉੱਥੇ ਇੱਕ ਸਿੰਘ ਨੂੰ ਫਤਿਹ ਬੁਲਾਈ, ਮੂਹਰਿਓਂ ਸਾਨੂੰ ਬਣਾ ਸਵਾਰ ਕੇ ਕਹਿੰਦਾ ਹਾਂਜੀ ਹਾਂਜੀ ਸੇਮ ਟੂ ਜੀ ਸੇਮ ਟੂ ਜੀ। ਮੈਂ ਕਿਹਾ ਸੇਮ ਟੂ ਜੋ ਕੀ ਹੁੰਦਾ ਹੋਏ, ਫਤਿਹ ਬੁਲਾਈ ਫਤਿਹ ਬੁਲਾ। ਕਹਿੰਦਾ ਕਿੰਨੇ ਦਿਨ ਰਹਿਣਾ ਤੁਸੀਂ ਆਸਟ੍ਰੇਲੀਆ 'ਚ? ਮੈਂ ਕਿਹਾ 7। ਕਹਿੰਦਾ ਮੈਂ ਨਹੀਂ ਫਿਰ ਗੁਰਦੁਆਰੇ ਆਉਂਦਾ, ਤੁਸੀਂ ਤਾਂ ਆ ਬਾਜ਼ਾਰ ਵਿੱਚ ਘੇਰ ਘੇਰ ਕੇ ਫਤਿਹ ਬੁਲਾਉਂਦੇ ਹੋ ਡੰਡੇ ਨਾਲ। ਮੈਂ ਕਿਹਾ ਤੇਰਾ ਕੋਈ ਨੁਕਸਾਨ ਹੋ ਚੱਲਾ ਕਹਿ ਦੇ। ਕਹਿੰਦਾ ਲੈ ਕਹਿ ਤੇ ਦਿੰਦਾ ਵੀ ਹੁਣ ਡਰਦਾ ਹੀ ਕਹਿੰਦਾ ਵਾਹਿਗੁਰੂ। ਮੈਂ ਕਿਹਾ ਚੱਲ ਇੱਕ ਵਾਰੀ ਡਰਦਾ ਹੀ ਸਹੀ, ਉਹ ਇੱਕ ਸਿੱਖ ਦੀ ਸੰਗਤ ਕੀਤੀ ਸੀ, ਉਹ ਨਰਕਾਂ ਨੂੰ ਜਾਂਦਾ ਸੁਰਗਾਂ 'ਚ ਵਾੜਤਾ ਸੀ, ਉਹਨੇ ਸੱਚਖੰਡ ਵਾੜਤਾ ਸੀ। ਇੱਕ ਘੜੀ ਦੀ ਸੰਗਤ ਤਾਰ ਦਿੰਦੀ ਆ ਸੰਗਤ ਜੀ, ਬੜੀਆਂ ਵੱਡੇ ਭਾਗੀਆਂ ਘੜੀਆਂ ਇਹ ਸੁਹਾਵਣੀਆਂ ਘੜੀਆਂ, ਘੜੀ ਘੜੀ ਵਿੱਚ ਲੱਖਾਂ ਦਾ ਫੇਰ ਹੁੰਦਾ, ਹੋਈਆਂ ਜੱਗ ਤੇ ਬੇਸ਼ੁਮਾਰ ਘੜੀਆਂ, ਇੱਕ ਘੜੀ ਉਹ ਗੁੱਟ ਤੇ ਟਾਈਮ ਦੱਸਦੀ ਸੱਜਣਾ, ਇੱਕ ਮਿਲਦੀਆਂ ਪਾਸ ਘੁਮਿਆਰ ਘੜੀਆਂ, ਇੱਕ ਘੜੀ ਵਿਛੋੜਦੀ ਸੱਜਣਾ ਨੂੰ, ਇੱਕ ਘੜੀ ਮਿਲਾਉਂਦੀ ਜੋ ਜਾਰ ਘੜੀਆਂ, ਪਰ ਇਹੋ ਜਿਹੀ ਸੁਲੱਖਣੀ ਘੜੀ ਉੱਤੋਂ ਵਾਰ ਦਿਆਂ ਮੈਂ ਲੱਖ ਹਜ਼ਾਰ ਘੜੀਆਂ। ਬਾਬਾ ਸਤਿ ਸ੍ਰੀ ਅਕਾਲ ਖਾਲਸਾ ਜੀ, ਬੈਠੋ ਸੱਜ ਕੇ ਤੇ ਬੋਲਿਓ ਗੱਜ ਕੇ। ਇੱਕ ਨੌਜਵਾਨ ਕਹਿੰਦਾ ਜੀ ਗੱਜ ਕੇ ਕਿਉਂ, ਵੀ ਦੂਜੇ ਤਾਂ ਗੱਜਦੇ ਨਹੀਂ ਕੋਈ, ਵੀਰ ਰਾਮ ਰਾਮ ਕਹਿੰਦੇ ਆ, ਰਾਧੇ ਕ੍ਰਿਸ਼ਨਾ ਹਰੇ ਰਾਮਾ ਉਹ ਉੱਚੀ ਦੇਣੀ ਨਾ ਕੋਈ ਅਸਲਾਮਾ ਲੇਕਮੇ ਕਹਿੰਦਾ। ਅਤੇ ਹੁਣ ਤਾਂ ਈਸਾਈ ਵੀਰਾਂ ਦਾ ਬੜਾ ਬੋਲਬਾਲਾ ਹੋ ਗਿਆ, ਉਹ ਵੀ ਸਵੇਰੇ ਸਵੇਰੇ ਗੁੱਡ ਮੋਰਨਿੰਗ ਬੜੀ ਮਿੱਠੀ ਜੀ ਕਹਿੰਦੇ ਆ, ਫਿਰ ਕਹਿੰਦੇ ਜੀ ਗੁੱਡ ਆਫਟਰਨੂਨ, ਫਿਰ ਤਕਾਲਾਂ ਨੂੰ ਈਵਨਿੰਗ, ਰਾਤ ਨੂੰ ਚਲੋ ਜੀ ਗੁੱਡ ਨਾਈਟ, ਅਤੇ ਹੁਣ ਤਾਂ ਗੁੱਡ ਮਿਡ ਨਾਈਟ ਹੋ ਗਈ, ਸੂਈ ਤਾਂ ਸੂਈ ਚੜ੍ਹ ਗਈ। ਉਹ ਜਿਹੜੇ 12 ਗੁਰੂ ਕੇ ਖਾਲਸੇ ਕਈਆਂ ਦੇ ਵਜਾਉਂਦੇ ਹੁੰਦੇ ਸੀ, ਉਹ ਵੱਜ ਗਏ, ਇੱਦਾਂ ਹੀ ਵਜਾਉਂਦੇ ਹੁੰਦੇ ਸੀ, ਐਨ ਇੱਦਾਂ ਹੋ ਜਾਂਦੀ ਸੀ ਨਾ, ਐਨ ਕੇ ਐਨ ਇੱਕ ਦੂਜੇ ਨਾਲ ਮੇਲ ਹੋ ਜਾਂਦਾ ਸੀ। ਫਿਰ ਉਹ ਅਬਦਾਲੀ ਹੋਵੇ, ਉਹ ਜ਼ਕਰੀਆ ਹੋਵੇ, ਉਹ ਅੱਜ ਦੇ ਲਿਚਰ ਪਿਚਰ ਜੀ ਕੋਈ ਦੁੱਕੜ ਤਿੱਕੜ ਹੋਣ, ਕਈਆਂ ਦੇ 12 ਵਜਾਏ ਗੁਰੂ ਕੇ ਖਾਲਸਿਆਂ ਨੇ। ਲਓ ਸਮਾਂ ਵੀ ਹੋ ਗਿਆ, ਤੇ ਖਾਲਸਾ ਜੀ ਆ ਜਿਹੜਾ ਸਿੰਘ ਸ਼ਬਦ ਤੁਹਾਨੂੰ ਮਹਾਰਾਜ ਨੇ ਬਖਸ਼ਿਆ ਐਵੇਂ ਨਹੀਂ ਮਿਲਿਆ, ਇਹ ਲਕਬ ਹੈ, ਇਹ ਬੱਬਰ ਸ਼ੇਰ ਇਹਦਾ ਅਰਥ ਬਣਦਾ, ਬੱਬਰ ਸ਼ੇਰ। ਬੀਬੀ ਉਹ ਕੌਰ ਦਾ ਅਰਥ ਪਤਾ ਕੀ ਹੈ? ਬਾਦਸ਼ਾਹ ਦਾ ਵੱਡਾ ਪੁੱਤ, ਤੁਹਾਨੂੰ ਮਹਾਰਾਜ ਨੇ ਆਪਣੇ ਵੱਡੇ ਪੁੱਤਰਾਂ ਦਾ ਮਾਣ ਦਿੱਤਾ, ਇੱਧਰ ਤੁਹਾਨੂੰ ਬੱਬਰ ਸ਼ੇਰਾਂ ਦਾ ਮਾਣ ਦਿੱਤਾ। ਲਓ ਜੀ ਹੁਣ ਕੰਪੀਟੀਸ਼ਨ ਤਾਂ ਹੈ ਹੀ ਆ ਚਾਰੇ ਪਾਸੇ, ਅਤੇ ਹੁਣ ਵੇਖਣਾ ਵੀ ਬੀਬੀਆਂ ਵੱਲੋਂ ਗੂੰਜ ਪਈ ਵਧੇਰੇ ਪਈ ਕਿ ਵੀਰਾਂ ਵੱਲੋਂ। ਇੱਕ ਵਾਰੀ ਸਾਰੇ ਹੀ ਗੱਜੋ, ਗਰਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਲਓ ਖਾਲਸਾ ਜੀ
ਇਹ ਜਿਹੜੀ ਜ਼ਿੰਦਗੀ ਹੈ ਇਹ ਸਦਾ ਵਾਸਤੇ ਰਹਿਣ ਵਾਲੀ ਨਹੀਂ। ਹਾਂਜੀ ਇੱਕ ਛਾਂ ਦੇ ਵਾਂਗਰ ਛਾਂ ਹੈ ਜ਼ਿੰਦਗੀ, ਪਰ ਅਸਲ ਦੇ ਅੰਦਰ ਤਾਂ ਹੈ ਜ਼ਿੰਦਗੀ। ਮਰ ਕੇ ਵੀ ਜਿਸ ਦਾ ਨਾਂ ਹੈ ਜ਼ਿੰਦਗੀ ਉਸ ਜ਼ਿੰਦਗੀ ਦਾ ਨਾਂ ਹੈ ਜ਼ਿੰਦਗੀ। ਕੌਣ ਕਹਿੰਦਾ ਬਾਬਾ ਲਾਲ ਸਿੰਘ ਜੀ ਉਹ ਮਰ ਗਏ ਸ਼ਬਦ ਇਹ ਵਰਤਿਆ ਹੀ ਨਾ ਕਰੋ, ਰੱਬ ਦੇ ਪਿਆਰਿਆਂ ਲਈ ਨਾ ਕਿਹਾ ਕਰੋ। ਬ੍ਰਹਮ ਗਿਆਨੀ ਸਦ ਜੀਵ ਹੈ। ਆਹ 60 ਸਾਲ ਤਾਂ ਹੋ ਗਿਆ ਗਾਇਆਂ ਨੂੰ ਸਰੀਰ ਕਰਕੇ, ਅਤੇ ਉਹਨਾਂ ਦੀ ਹੋਂਦ ਉਹਨਾਂ ਨੂੰ ਤਾਂ ਕਣ ਕਣ ਦੇ ਵਿੱਚੋਂ ਵੇਖਿਆ ਜਾ ਸਕਦਾ, ਇਹਨਾਂ ਮਹਾਂਪੁਰਖਾਂ 'ਚੋਂ ਵੇਖਿਆ ਜਾ ਸਕਦਾ। ਕੌਣ ਕਹਿੰਦਾ ਚਲੇ ਗਏ? ਸੰਗਤ ਜੀ ਰੱਬ ਦੇ ਪਿਆਰੇ ਸਦਾ ਹੀ ਰਹਿੰਦੇ ਆ, ਜਿੱਥੇ ਕੋਈ ਯਾਦ ਕਰਦਾ ਉੱਥੇ ਉਹਦੀ ਸਹਾਇਤਾ ਵੀ ਕਰਦੇ ਆ। ਰੱਬ ਦੇ ਸਰਵੋਤਮ ਭੰਡਾਰੀ ਬਣ ਕੇ ਉਹ ਦੁਨੀਆ ਦੇ ਉੱਤੇ ਪਰ ਉਪਕਾਰਾਂ ਦੀਆਂ ਝੜੀਆਂ ਲਾਉਂਦੇ ਆ। ਪਰ ਇੱਕ ਗੱਲ ਚੇਤੇ ਰੱਖਿਓ, ਰੱਬ ਦਾ ਪਿਆਰਾ ਤੇ ਜੰਗਲ ਦੇ ਵਿੱਚ ਜਾ ਕੇ ਵੀ ਬਹਿ ਜਾ, ਜੰਗਲ ਵੀ ਗੁਲਜ਼ਾਰ ਬਣ ਜਾਂਦਾ। ਸੱਚ ਬਾਗ ਆ ਜਿਹੜਾ ਇਲਾਕਾ ਕਿਸੇ ਸਮੇਂ ਬੇਆਵਾਦ ਹੀ ਹੋਵੇਗਾ, ਤੇ ਮਹਾਂਪੁਰਖ ਇੱਥੇ ਆ ਕੇ ਟਿਕ ਗਏ, ਤੇ ਸੰਗਤ ਜੀ ਹੁਣ ਇਹਦੇ ਲੂੰ ਲੂੰ 'ਚ, ਇਹਦੇ ਕਣ ਕਣ 'ਚ, ਇਹਦੇ ਜ਼ਰੇ ਜ਼ਰੇ 'ਚ, ਇਹ ਜਿਹੜੀ ਮਿੱਟੀ ਹੈ ਨਾ, ਸ਼ੇਖ ਸ਼ਾਹ ਜੀ ਸਾਹਿਬ ਕਹਿੰਦੇ ਮੈਂ ਮੁੱਠ ਮਿੱਟੀ ਦੀ ਜਦੋਂ ਭਰੀ ਨਾ ਉਹਦੇ ਵਿੱਚੋਂ ਵੀ ਸੁਗੰਧੀ ਆ ਰਹੀ ਸੀ। ਜਿੱਥੇ ਕੋਈ ਰੱਬ ਦਾ ਪਿਆਰਾ ਬੰਦਗੀ ਕਰਦਾ ਉੱਥੇ ਤੇ ਜਿਹੜੀ ਉਹਦੇ ਚਰਨਾਂ ਦੀ ਧੂੜ, ਇਹ ਵੀ ਮਿੱਟੀ ਵੀ ਪਵਿੱਤਰ, ਇਹਦੇ ਵਿੱਚੋਂ ਵੀ ਖੁਸ਼ਬੂ ਆਉਂਦੀ ਏ। ਆਹ ਜਿਹੜੀ ਧਰਤੀ ਹੈ ਇਹਦੇ ਕਣ ਕਣ ਦੇ ਵਿੱਚ ਰੱਬ ਦਾ ਵਾਸਾ, ਉਹ ਜੰਗਲਾਂ ਵਿੱਚ ਮੰਗਲ ਕਰ ਦਿੰਦੇ ਜਿੱਥੇ ਹੋਵੇ ਵਾਸਾ ਸੰਤਾਂ ਦਾ, ਜੰਗਲਾਂ ਵਿੱਚ ਮੰਗਲ ਕਰ ਦਿੰਦੇ ਜਿੱਥੇ ਹੋਵੇ ਵਾਸਾ ਸੰਤਾਂ ਦਾ। ਸੰਗਤ ਜੀ ਰੱਬ ਨੂੰ ਵੀ ਮੰਨਣਾ ਪੈਂਦਾ ਏ, ਕੀਤਾ ਅਰਦਾਸਾ ਸੰਤਾਂ ਦਾ। ਉਹ ਕੁੱਲ ਦਾ ਘਾਤ ਕਰਾ ਬਹਿੰਦੇ ਜਿਹੜੇ ਸਾਧੂ ਦੀ ਨਿੰਦਿਆ ਕਰਦੇ ਨਾ, ਆਪ ਹੀ ਨਹੀਂ ਡੁੱਬ ਕੇ ਮਰਦੇ, ਉਹ ਤੇ ਗੁੱਡੀ ਕਾਕੇ ਹੋਣਾ ਦਾ ਪੱਪੂ ਹੋਣਾ ਦਾ ਵੀ ਬੇੜਾ ਗਰਕ ਕਰ ਜਾਂਦੇ ਆ, ਗਾਂ 7 ਪੀੜੀਆਂ ਰਗੜੀਆਂ ਜਾਂਦੀਆਂ, ਆਪ ਹੀ ਨਹੀਂ ਰਗੜਾਉਂਦੇ। ਸਾਧੂ ਦਾ ਸੰਤ ਕਾ ਨਿੰਦਕ ਮਹਾ ਹਥਿਆਰਾ, ਸੰਤ ਕਾ ਨਿੰਦਕ ਪਰਮੇਸ਼ਰ ਮਾਰਾ। ਆ ਕੋਈ ਮਾੜਾ ਮੋਟਾ ਚੰਗਾ ਜਵਾਨ ਚਪੇੜ ਮਾਰ ਦੇਵੇ ਤੇ ਸੁਰਤ ਨਹੀਂ ਆਉਂਦੀ, ਤੇ ਜਿਹਨੂੰ ਪਰਮੇਸ਼ਰ ਦੀ ਮਾਰ ਪਵੇ ਉਹਦਾ ਹਾਲ ਕੀ ਹੁੰਦਾ? ਉਹ ਰੱਬ ਦੇ ਪਿਆਰਿਆਂ ਨਾਲ ਆਡਾ ਨਹੀਂ ਲੈਣਾ ਚਾਹੀਦਾ, ਕਿਉਂਕਿ ਸੰਤਨ ਦੁੱਖ ਪਾਏ ਤੇ ਦੁਖੀ, ਉਹ ਦੁਖੀ ਹੋ ਜਾਂਦਾ। ਸੰਤਨ ਸੁੱਖ ਪਾਏ ਤੇ ਸੁਖੀ, ਸੰਤ ਸੁਖੀ ਨੇ ਉਹ ਸੁਖੀ ਹੈ। ਕਿਉਂ? ਕਿਉਂਕਿ ਉਹ ਕਹਿੰਦਾ ਯਾਹੀ ਕਾਜ ਧਰਾਂ ਹਮ ਜਨਮੰ, ਸਮਝ ਲੈ ਹੋ ਸਾਧੂ ਸਭ ਮਨਮੰ, ਧਰਮ ਚਲਾਵਨ ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ। ਆ ਦੁਸ਼ਟਾਂ ਦਾ ਨਾਸ ਕਰਾਂਗਾ ਮੈਂ, ਆਪਣੇ ਸਾਧੂਆਂ ਦਾ ਦੁਨੀਆਂ ਤੇ ਬੋਲਬਾਲਾ ਕਰਾਂਗਾ, ਸੱਚ ਦਾ ਪ੍ਰਕਾਸ਼ ਕਰਾਂਗਾ। ਜੋ ਕਿਹਾ ਉਹਨਾਂ ਕਰਕੇ ਵਿਖਾਇਆ। ਇਹ ਰੱਬ ਦੇ ਪਿਆਰੇ ਵੀ ਜੋ ਕਹਿੰਦੇ ਕਰਕੇ ਵਿਖਾ ਦਿੰਦੇ ਆ। ਇਹ ਜੀ ਜੰਗਲਾਂ ਵਿੱਚ ਮੰਗਲ ਕਰ ਦਿੰਦੇ, ਇਹਨਾਂ ਦੀ ਰਮਜ਼ ਜਾਣੀ ਨਹੀਂ ਜਾ ਸਕਦੀ। ਇਹ ਜੰਗਲਾਂ ਵਿੱਚ ਮੰਗਲ ਕਰ ਦਿੰਦੇ ਜਿੱਥੇ ਹੋਵੇ ਵਾਸਾ ਸੰਤਾਂ ਦਾ। ਰੱਬ ਨੂੰ ਵੀ ਮੰਨਣਾ ਪੈਂਦਾ ਜੀ, ਕੀਤਾ ਅਰਦਾਸਾ ਸੰਤਾਂ ਦਾ। ਉਹ ਕੁੱਲ ਦਾ ਘਾਤ ਕਰਾ ਬਹਿੰਦੇ ਜਿਹੜੇ ਕਰਨ ਤਮਾਸ਼ਾ ਸੰਤਾਂ ਦਾ। ਚਾਹ ਪੂਰੀ ਹੋਵੇ ਹਰ ਦਿਲ ਦੀ ਜੇ ਹੋਵੇ ਪਰਵਾਸਾ ਸੰਤਾਂ ਦਾ। ਸੱਚ ਹੈ ਜੀ, ਹਰ ਆਸਾ ਪੂਰੀ ਹੋ ਜਾਂਦੀ ਆ। ਮਹਾਰਾਜ ਦੀ ਬਾਣੀ ਕਹਿੰਦੀ ਆ ਸਾਧ ਕੀ ਮਹਿਮਾ ਵੇਦ ਨਾ ਜਾਣੇ। ਇੱਕ ਪੰਡਿਤ ਜੀ ਗੱਲ ਪੈ ਗਏ ਕਿਸੇ ਮਹਾਂਪੁਰਖਾਂ ਦੇ, ਆਉਂਦੇ ਆਉਂਦੇ ਮਹਾਰਾਜ ਨੇ ਪੰਗਤੀ ਗਲਤ ਲਿਖ ਦਿੱਤੀ। ਕਿਉਂ ਨਹੀਂ ਵੇਦ ਜਾਣਦੇ? ਵੇਦ ਸਾਰਾ ਕੁਝ ਹੀ ਜਾਣਦੇ ਆ। ਮਹਾਂਪੁਰਖ ਪ੍ਰੇਮ ਵਾਲੇ ਸੀ, ਕਹਿੰਦੇ ਪੰਡਿਤ ਜੀ ਵੇਦ ਸਭ ਕੁਝ ਜਾਣਦੇ ਆ, ਮੈਂ ਸਾਧੂ ਨਹੀਂ, ਗੁਰੂ ਨਾਨਕ ਦਾ ਕੁੱਤਾ ਹਾਂ, ਕੁੱਤਾ ਪਤਾ ਕੂਕਰਿਆ ਮੈਂ, ਹਾਲੇ ਮੈਂ ਸੰਤ ਬਣਿਆ ਨਹੀਂ। ਪਰ ਪੰਡਤਾ ਤੇਰੇ ਵੇਦ ਦੱਸਦੇ ਆ ਵੀ ਆਉਣ ਵਾਲੇ ਸਮੇਂ ਵਿੱਚ ਕੀ ਹੋਣਾ। ਆ ਗੁਰੂ ਨਾਨਕ ਸਾਧੂ ਬਹੁਤ ਵੱਡੀ ਪਦਵੀ ਏ, ਰੱਬ ਤੋਂ ਰੱਬ ਦਾ ਹੀ ਰੂਪ ਜਿਨ੍ਹਾਂ ਨਾਲ ਵਿਸਰਿਆ ਨਾਮ ਸੇਵ ਕੇ ਦੇਹੇ ਆ, ਉਹ ਜੀ ਭੇਦ ਨਾ ਜਾਣੋ ਮੂਲ ਸਾਈ ਦੇਹੇ ਆ। ਇਹਨਾਂ ਰੱਬ ਦੇ ਪਿਆਰੇ ਵਿੱਚ ਤੇ ਉਹਦੇ ਵਿੱਚ ਫਰਕ ਕੋਈ ਨਹੀਂ, ਇਸੇ ਕਰਕੇ ਚੰਦ ਸਤਰਾ ਕਹਿਣ ਲੱਗੇ ਆ ਵੀ ਮਹਿਮਾ ਸੰਤਾਂ ਦੀ ਜਾਣ ਸਕੇ ਨਾ ਕੋਈ। ਇੱਕ ਵਾਰੀ ਆਖੋ ਧੰਨ ਬਾਬਾ ਅਨੰਦ ਸਿੰਘ ਜੀ, ਧੰਨ ਬਾਬਾ ਈਸ਼ਰ ਸਿੰਘ ਜੀ, ਧੰਨ ਬਾਬਾ ਈਸ਼ਰ ਸਿੰਘ, ਧੰਨ ਬਾਬਾ ਲਾਲ ਸਿੰਘ ਜੀ, ਬਾਬਾ ਲਾਲ ਸਿੰਘ ਜੀ। ਉਹਨਾਂ ਦਾ ਨਾਮ ਜਿਹੜਾ ਪ੍ਰੇਮ ਨਾਲ ਲਏਗਾ ਲਾਲੋ ਲਾਲ, ਨਿਹਾਲੋ ਨਿਹਾਲ ਹੋ ਜਾਏਗਾ। ਮਹਿਮਾ ਸੰਤਾਂ ਦੀ ਔਰ ਰਮਜ਼ ਫਕੀਰਾਂ ਦੀ ਜਾਣ ਸਕੇ ਨਾ ਕੋਈ। ਉਹ ਤਰ ਗਏ ਦੁਨੀਆਂ ਤੋਂ ਮੇਹਰ ਜਿਨ੍ਹਾਂ ਤੇ ਹੋਈ।
खालसा जी यतन कीता महापुरखा ने दलपन संप्रदाय बाबा बिधी चंद साहेब बाबा दया सिंह साहेब जी कहन लगे श्री अकाल तख्त साहिब तो हुक्मनामा जारी होया उदासी निर्मले सेवा पंथी ए पंथ देने इना दे नाल बिना मतलब वाडे लेंदे फिरदे अज असीं साडे अपने साधु ते असीं उहनां नूं धक्के मार मार कढ़ी जांदे कहिंदे जी इह ते भगवें कपड़े वाले साडे हो ही नहीं सकदे महाराज ते कहिंदे आ ए नेत्रो मेरे ओ हर तों मैं जोत धरी हर बिना वरना देखो कोई परमेश्वर तो बिना देखो ही ना ते सानू हरी चो हरी नहीं दिसदा अज एडी कट्टड़ताई कहन लगे बाबा श्री चंद साहिब जी उन्हां बारे दुनिया नूं दसो श्रीमान संत बाबा गुरविंदर सिंह जी मांडी वाले जिथों भी MH1 ये जिहड़े चैनल ते हुण लाइव चल रहे ना 24 तारीख इस महीने की लाइव चलना सारी दिहाड़ी ते उत्थे बाबा श्री चंद साहिब अते होर आ नगमा भी उहदे विच ये सारे नगमे उस कैसट के अंदर 7-8 गीत जिहड़े साडी जिंद ने साडी जान ने हीरे जवाहरात मोतियां तो भी महंगे ने आ जिहड़ी कैसट आ रही है सरदार बबली सिंह जी शाइन स्टार शमारू बारे रिलीज़ कर रहे हैं उहदे विचों कहण लगे हैं 24 तरीक नूं रिलीज़ होवेगी। इंद्रप्रीत सिंह जी गुजराल वह बड़ा वड्डा कार्ज कर रहे रवीन सिंह होरी लो संगत जी MH1 ते उदन भी 24 नूं चलना आप सब ने वेखना इन्हां वीरां दी भी बड़ी वड्डी सेवा श्री हेमकुंड साहिब जिथे कई शरीर जा नहीं सकते वो हेमकुंड साहिब जिथे ऑक्सीजन घटे पर धन मेरा कलगियां वाला जिथे चार युग उत्थे तपस्या करते रहे बहुत लंबेरा समा महाराज जी उत्थे बैठे सत युग दे बैठे कलयुग दे विच प्रगट होए एडी वड्डी तपस्या इन्हां वीरां ने वो हेमकुंड साहिब MH1 वालिया ने सारी दुनिया नूं दिखाता ते हर रोज़ अमृत वेले श्री सुखमनी साहिब जी दे पाठ हुंदे आ इन्हां नूं इस गल दी वधाई दिंदे आ ते MH1 वाले वड्डियां तों लै के थलड़ियां सारिआं दा धन्नवाद करदे आ। आ तकिया जे प्रेम दा नगमा एक मुहब्बत दा नगमा ओ रब दे प्यारिओ सब तों औखा काम बड़ा पता किहड़ा जट कहिंदा वाही औखी आ ते लाला जी कहिंदे आ भई आ तकड़ी तोलणी किहड़ी सौखी आ इह वी ते औखा ही आ जिहनूं मर्जी पुछ लो बिजनेसमैन ओह वी बेचारा रोई जांदा कहिंदा मेरा काम बड़ा औखा कंपीटीशन बड़ा हो गया चैनलों वालियां दा भी कंपीटीशन रागियां ढाडियां दा भी कंपीटीशन हुण ते संतां दा कंपीटीशन भी हो ही जांदा किते किते महाराज सच्चे पातशाह की कृपा पर साधु भागां वाले ने जिहड़े ओह कंपीटीशन ही ओह ते चरण धूड़ बन के रहिंदे दूजियां दे धन बाबा जी जिहड़े इस स्थान ते सेवा करदे ने हर रोज गुरु रामदास साहिब जी दे दरबार दे दर्शन संगत जी ओ सतगुरां दा अस्थान जिस दे दर्शन करके जिथे जाके बुजदिल वीरदिल बनता जिथे इशनान करके कोड़ी पिंगला राजी हुंदा ते जिथे मुर्दा जमीर वाला भी अपने आप नूं मर्द बना के लै जांदा जिथे मन इशत फल प्राप्त हुंदे आ कागां नूं हंस बनाउण वाला इस अस्थान ते धन गुरु रामदास जिन्हां बारे साडे उस्ताद जी ने लिखिया ओह कहिंदे धन है ओह बंदा जिहड़ा कम धंधा करदा वी लेखे विच लाई जांदा अपना हर एक सवास हाथियां बेहतियां अपाधियां ना नेड़े आउण दूर रहिंदे दुख कदे ढुकदे ना पाप पास जिहड़ा मत्था जाके गुरु चरणा ते झुक जांदा श्री हरिमंदर साहिब जां गुरु ग्रंथ साहिब दे चरणा च जिहड़ा मत्था जाके गुरु चरणा ते झुक जांदा रहिंदी नहीं कोई भी ओहदे दिल दी अधूरी आस धन ओह जबान जिस कोमल जबान विचों वार वार निकलदा है धन गुरु रामदास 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 हर रोज दर्शन करते आ फिर धन बाबा दीप सिंह साहिब जी जिन्हां दा 13 तरीक नूं शहीदी दिहाड़ा लंघ के गया उन्हां दा एक नगमा इस तों बाद मैं आखांगा संगत जी खंडे वाला पपर शेर बापू जिस नूं कलगी धर ने अपना ही रूप दिता एवें नहीं महाराज दे नाल पिछले जन्म च तपस्या भी की बाबा दीप सिंह होरा ओ महाबली बाबा जी जिन्हां गर्ज के एक गल आखी सी कहिंदे अमृतसर प्रसाद चढ़ाउण लोकी ऐ परसीस दी भेट चढ़ावांगा मैं
ਓਏ ਮੋਰਾਂ ਵਾਲੀ ਆਸੀਸ ਦੀ ਚਾੜ ਭੇਟਾ ਸੱਚਖੰਡ ਤੋਂ ਆ ਉਹ ਸੱਚਖੰਡ ਜਾਵਾਂਗਾ ਮੈਂ ਆ ਬਾਬਾ ਦੀਪ ਸਿੰਘ ਸਾਹਿਬ ਉਹਨਾਂ ਦਾ ਵੀ ਉਹਨਾਂ ਉੱਤੇ ਬੜਾ ਵੱਡਾ ਖੁਸ਼ਾ ਹੈ ਆਓ ਭਾਗਾ ਵਾਲਿਓ ਬੜਾ ਔਖਾ ਹੀਰੇ ਵਿੱਚ ਛੇਕ ਪਾਉਣਾ ਕਿਸੇ ਇਲਮ ਦਾ ਔਖਾ ਉਸਤਾਦ ਹੋਣਾ ਸੁੱਖ ਗ੍ਰਸਤ ਦਾ ਛੱਡਣਾ ਬੜਾ ਹੀ ਔਖਾ ਖਾਤਰ ਵਤਨ ਦੀ ਮਿਟਣਾ ਬਰਬਾਦ ਹੋਣਾ ਬੁੱਲ ਬੁੱਲ ਵਾਂਗ ਗੁਲਾਮੀ ਦੇ ਪਿੰਜਰੇ ਚੋਂ ਹੈ ਗੁਲਾਮ ਦਾ ਔਖਾ ਆਜ਼ਾਦ ਹੋਣਾ ਗੱਲਾਂ ਕੋਮਲ ਜੀ ਸਾਰੀਆਂ ਹੀ ਔਖੀਆਂ ਨੇ ਐ ਪਰ ਸਭ ਤੋਂ ਔਖਾ ਜੀ ਸਾਧ ਹੋਣਾ ਸੱਚ ਹੈ ਜੀ ਇਹਨਾਂ ਰੱਬ ਦੇ ਪਿਆਰਿਆਂ ਵਰਗਾ ਸਾਧੂ ਮਹਾਂਪੁਰਖ ਇਹ ਤੇ ਗੁਰੂ ਕੀ ਨਜ਼ਰ ਇਹ ਜੋ ਚਾਹੁਣ ਕਰ ਸਕਦੇ ਆ ਇਸੇ ਕਰਕੇ ਲਾਈਨਾਂ ਲਿਖੀਆਂ ਉਹ ਤਰ ਗਏ ਸੰਗਤ ਜੀ ਜਿਹਨਾਂ ਸੰਗਤ ਕੀਤੀ ਅਸੀਂ ਵੀ ਸੰਗਤ ਕਰਕੇ ਤਰ ਜਾਈਏ ਸੁਣਦੇ ਹੀ ਚੱਲਣਾ ਸਾਰਿਆਂ ਨੂੰ ਵੰਡਦੇ ਨੇ ਦੁੱਧ ਪੁੱਤ ਮੇਵਾ ਸਾਧਾਂ ਦੇ ਦਵਾਰ
ਜੀ ਸਾਰੇ ਉਹ ਸੰਤਾਂ ਦੇ ਦੁਆਰ ਚਾਲੀ ਆਏ ਸਤ ਸੰਗੀ ਸਾਰੇ ਕਰਦੇ ਪ੍ਰੇਮ ਨਾਲ ਸੇਵਾ ਇੱਕੋ ਹੀ ਨਜ਼ਰ ਨਾਲ ਵੇਖਦੇ ਨੇ ਸਾਰਿਆਂ ਨੂੰ ਵੰਡਦੇ ਨੇ ਦੁੱਧ ਪੁੱਤ ਮੇਵਾ ਰੱਬ ਦੇ ਪਿਆਰਿਆਂ ਤੋਂ ਮੰਗੇ ਮੋਰਾਂ ਵਾਲੀਆਂ ਜੋ ਰੱਬ ਦੇ ਪਿਆਰਿਆਂ ਤੋਂ ਮੰਗੇ ਮੋਰਾਂ ਵਾਲੀਆਂ ਜੋ ਬਖਸ਼ਿਸ਼ ਕਰਦੇ ਸੋਈ ਉਹ ਬੇਈਮਾਨ ਸੰਤਾਂ ਦੀ कबीर सेवा को दोए भले कौन कौन जी एक संत एक राम राम जो दाता मुक्त को संत जपावे नाम धुरधर गाहो ड्यूटियां लग दियां गुरु प्यारे खालसा जी गुरु नानक दे घर दियां अनोखियां बातां दुनिया की हिस्टरी पढ़ लो जे कोई संत सी ते निरापुरा संत सी सपाही नहीं सी ते जे कोई सपाही सी वो निरापुरा सपाही रह गया वो संत नहीं बन सकया कला संत बन जाना भी गुस्ताखी ते माफी कोई औखी गल नहीं ते कला सपाही बनना ये भी कोई औखी गल नहीं संत ते सपाही बनना बड़ी औखी गल है दुनिया दे उत्ते इस धरती दे तख्ते दे उत्ते जदों तो यह सृष्टि बनी ये भले वास्ते कई पीर पैगंबर नबी अवतार आउलिए साधु संत महात्मा गौस कुतुब गंधर्व आए उन्होंने धरती के तख्ते उत्ते आके बहुत वड्डियां कुर्बानियां दित्तियां पर खालसा जी जदों हिस्टरी पढ़ते हैं सिर तो बिना लड़न वाले बहुत ने सिर लै गया तो लड़ी गए पर सीस तरी ते धरके लड़न वाले इको ही ने धन बाबा दीप सिंह साहब सीस तरी ते धरके नहीं किसी होर तो लड़ होया वो इको ही ने ते हुण ये भी यतन हो रहा कई लोगों का नहीं जी तली सीस उत्ते सी तली उत्ते सीस नहीं सी उन्हां दा इतिहास बिगाड़िया जा रहा संत ज्ञानी संत बाबा करतार सिंह जी खालसा जी भिंडरां वाले वो कहिंदे हुंदे सी कोई एक जप जी साहब पढ़न वाला जां बाणी ना पढ़न वाला वो इस गल नहीं जान सकता नाले बाबा जी की गाथा कि पुरानी है दो जथेबंदियां बाबा जी दियां चलिया आ रही सीना बसीना एक दमदमी टकसाल ते दूजी मिसल शहीदां तरना दल गुरु कियां लाडलियां फौजां निहंग सिंह ये सीना भी सीना चले आ रहे हैं ते किसी के बड़े वडेरे ने कोई वड्डा कारनामा किया हो अपनी औलाद नूं नहीं दसदे बाबा जी दे बारे बाबा नत्था सिंह जी ते उधर बाबा गुरबख्श सिंह जी उन्होंने जो वेख्या गांह दसिया उन्हां तो गांह दसिया वो अज ते सिलसिला चलता आ रहा भागा वाले अज भी बाबा जी दे दीदार करते आ धन बाबा दीप सिंह जेडे दोवां हत्थां नाल दातां वंडी जा रहे आ ते भागा वाले दातां प्राप्त करते लो संगत जी अज बाबा दीप सिंह साहब आओ दमदमा साहब की धरती जदों जथेदार बाबा भाग सिंह निहंग सिंह सुर सिंह दे रहण वाला हरिमंदर साहब की होंदी बेहुरमती नूं वेख के गया दसण इहने जांदिया मारी जोर दी ताह जाके दसी सारी हाल बाबा जी ओ कहिंदे सुणो सिंघा सूरिया तेरे हरिमंदर दा हाल जिथे कां भी बन गए हंस सी ओ गया पूरिया ताल जाखी जाके तकला तेरा सोहना तख्त अकाल तेरे घर नूं बब्बर शेर जी अज बह गए गिद्दड़ संभाल ओ मोरां वालिया शस्त्र चुक के बन जा बैरी दा काल ज्यों ज्यों बाबा जी सुनते गए कि सरोवर पूरिया गया जालमां वल्लों उत्थे हुक्के गुड़गड़ाए जा रहे आ ओ सरोवर जिथे काले कां भी ना के हंस बन गए रोगियां दे रोग दूर हो गए वो जालमा पूरिया जा रहा और अकाल बुंगा श्री अकाल तख्त साहिब वो थड़ा साहिब ढा के मिट्टी विच मरा दिता गया ज्यों ज्यों सुनते जाते आप मारे डौले फरक उठे नेत्रां विच खून दे डौरे आ गए धन बाबा दीप सिंह साहिब कहिंदे उन्हां उसे वेले कई ते कहिंदे चौर करदे सी
कई कहते बाणी लिखते सी कलम सी कहते जब बाबे दीप सिंह ने सुन लिया गया पूरा ताल जब दीप सिंह ने सुन लिया गया पूरा ताल और बाबे कलम उथे ही रखती फिर शास्त्र रहे संभाल उन्हें जरा बख्तर पहने बन लई कंध ते ढाल कहते मैं सिर वारन चलिया जेने आउना आ जाओ नाल एदा अमृत सरबल आ गया ओ दशमेश पिता दा लाल जिमे मौत व्यावन जाम दे दिल वाले चावा नाल सच मर्द सत श्री अकाल धन बाबा दीप सिंह साहब मुक्ति गल तुरे सी 500 सिंह रलदे रलदे माल विच हो गए 5000 फिर जदों माझे दी धरती ए बब्बर शेरां दी चोटा बी मार के नगारिया चोटा छट के चकारे करके अरदासा बाबा दीप सिंह जी तुर पे अरदासा की कीता हे उस्तादे अदीबा सिर ताजे शहीदां गुरु अर्जन साहब शहीद होण चलिया पर उन्ना चिर ते जिउंदा रवां कृपा रखी जिन्ना चिर तक मैं उत्थों जालमां दे झंडे नहीं पुट दिंदा उन्ना चिर तक जीवित रवां होणी नूं कच्चियां तरेलियां आ गईयां भाबी अजल मौत कंब उठी इह की भाणा वरत गया ओ एडी वड्डी कोई बात कह गया मैं जिउंदा रवां मर्जी नाल ओ सिंगा आ की पिया कहीं ना उन्ना चिर तक जिउंदा रहांगा जिन्ना चिर तक गैरा दे झंडे नहीं पुट लैंदा ओ तैनू पता ई 84 मेरा खा जाए बाबा दीप सिंह जी कहिंदे कौन अनकारी आ होणी है 84 तेरा खा जा पर गुरु गोबिंद सिंह दा खालसा तेरियां चड़ियां 84 च नहीं आउंदा आ जिहड़ी 84 चक्की फिरदी ना ते खालसे इहदे विच नहीं आउंदे कहिण लगे क्यों तुसीं वी ते विच्चे ही हो बाबा जी आंदे गुरु का खालसा जे 84 दे विच ही रहना सी 84 कट्टियां ही नहीं सी जानियां ते फिर अमृत छकण दा की फायदा होया अमृत ऐड़ा लग गया मृत्यु दे मोहरे अमर मृत्यु तो अमर पदवी पा ली जिहदियां रगां च इक वारी अमृत लंघ गया उहनूं कदे मौत मार ही नहीं सकदी ओह अमर हो जांदा धन बाबा दीप सिंह कहिंदे तू अपना जोर ला आ बाजां वाले दा पुत अपना जोर दिखावेगा बाबा दीप सिंह साहिब हुण फतेह चक आ गए फतेह चक तरन तरन साहब तो बाहर वो अस्थान है दर्शन करिया करो उथे आगे बाबा जी ने खिचती लकीर कहिंदे जोश भरी कीती तकरीर बाबे ने खंडे नाल खिचती लकीर बाबे ने खंडे दे नाल बाबा जी ने लकीर खिचती जदों लकीर खिची एक चरण उधर ते उधर खड़ गए कहिंदे खालसा जी मैनू पता सीस वारन लई आए हो गुट ते गाने बन ले मौत दे तुसीं आ गए छड जयकारे ओ बाजां वाले दे सूरमियो मैं प्रण लैना चाहुंना जे ते प्यारा है परिवार फिर ते लकीर ना टप्पियो पिछे मुड़ जाओ जे प्यारा है मेरा गुरु रामदास दा दरबार ते गुरु कलगीधर फिर लकीर टप जाओ जे प्यारा है संसार फिर ना आयो जे प्यारा है वो सिरजनहार फिर लकीर टप जाओ जरा लकीर टप जू वो सदा ले गुरु रामदास के चरणों में उन्होंने जगह मिल जू सत श्री संगत जी सुन के हैरानगी होगी एक भी संघ योजा नहीं जो लकीर तो पिछे रहा 10,000 के 10,000 ही लकीर टप गया असं हमने उत्थे दर्शन करके आए हाँ ते गुरमुखा दस्या जिथे लकीर खिची ना उत्थे संगमरमर मरन का यतन करते जिनी बारी मड़िया उन्नी बारी उत्थे तरेड़ा पै गई पर जदों जिथे बाबा जी ने लकीर खिची उपर ढकण का यतन करते ना उत्थे मुड़ के फिर अपने आप ही लकीर बच जाती है अज भी लकीर साहब वो दस दिया बंगार दिया ललकार दिया सिंगा और तू पुत्र है गुरु दशमेश जी का सदा सच दे पक्ष ते अड़ने वाले देश कौम ते धर्म दी शमा उत्ते ओए तुसी बांग पतंगियां सड़ने वाले और सिंह डरदे नहीं कदे भी मौत कोलो हासा हासा चर खड़ी चढ़ने वाले सिर रख के अपना तली उत्ते तुसी गली यार दी फिर हो बढ़ने वाले तुसी जन्मे हो
खंडे दी धार विच्चों बदे फुले हो तुसी किरपान दे ना जेकर जियांगे अणख दे नाल मरना पिया ते मरांगे शान दे नाल मर्दां दी मौते मरांगे ए प्रण करिया करो। फिर ललकार साहब उथे ललकारा मारिया खबर शेर बजुर्ग गज्जिया ते बाबा जी दा ललकारा सुन के ही ना अद्धा क तुरकां दा दल ललकारा सुन के भज्जिया गोलबर उधर लाके बैठा अपना मोर्चे मल के बैठा बख्शी जान खान इहदे कोल हजारां दी गिनती विच फौज उधरों गिनती दा सिंह लैके धन बाबा दीप सिंह साहिब चढ़िया वीर अकाली चोट मार के डाक उत्ते लटकाली भैण पचंग दी ओहदी करदे सी रखवाली चक्कर सीस ते ओहदा दर ते खड़ी संभाली जापे मौत वी धन बाबा दीप सिंह साहिब उन्हां ने उसे वेले कहा सिंघा कर लो कलगियां वाले नूं याद छड के जकारे मार के ललकारे अगे हो के लाल ओए बख्शी जान खान दा सिर इहनां कहण दी देर सी सिंघा ने पड़िया ते शिव हर महई है शुभ कर्मन ते कब हूं डरो ना डरो मार सुन दा बजाए Mm-hmm.
बैरी दा मोरा वालिया हा चंगा भरिया नू चढ़दी कमहेरा धन बाबा दीप सिंह साहब जी कैसा वो आपस दे विच संवाद जुड़िया। इधरों बाबा दीप सिंह साहब जी ने चढ़ाई की इधरों धन बाबा सुखदेव सिंह जी प्रेम नाल आ रहे सी। साधुआं दा दुनिया तो मता ही नराला हुंदा साधु साधु होवे उहदा उठना बहना उहदा खलोना उहदी चाल वो नराली हो जाती है। भगतां की चाल नराली और उन्होंने बचन भी बड़े प्रेम वाले ने। एक नहीं दो नहीं सैकड़े नहीं हज़ारा नहीं लखां लोगों के जीवन बदल दते। ऐसिया जगह जिथे लंगर कदे चल ही नहीं सकते उत्थे भी बाबा जी ने लंगर चला दते। हजूर साहब जाते हो भगत नामदेव जी का वो अस्थान जिहड़ा मंदिर उन्हें घुमाया। फेर दिया नामे को देहुरा पंडियन को पिछवार ला उत्थे भी लंगर जाके चलाते। नवा पुरखा ने राह दे अंदर लंगर चलदे असरावां पता नहीं की कुछ महाराज ने वड्डियां सेवावां लईयां। संगत जी साडे वर्गियां लई तुहाडे वर्गियां लई बड़ा कुछ करदे आ। जप तप समागम तपस्या करके तुहाडियां झोलियां भरी जांदे ते अपना भी फर्ज बनदा ना कुछ। जदों एकत्रित हुंदे हो ऐसे रब दे प्यारियां दी तंदरुस्ती चढ़दी कला लई अरदास करिया करो। संगत जी एक बंदा कोई कुछ नहीं संगत जो रल के कुछ अरदासा भी कर दीए वो बहुत बड़ी बख्शिश बन जाती है। लो इन्हां अस्थानां दी चढ़दी कला लई संपर्दा दी चढ़दी कला वो धन बाबा महा हरनाम सिंह साहब जी उन्हां दे अस्थान ते सजना सुशोभित होना हर एक दे हिस्से नहीं आ सकदा। महाबली साधु होए आ उत्थे कोई महाबली ही टिक सकदा। बाबा जी उत्थे बड़ी वड्डी सेवा निभा रहे। आओ जकारे छड़ने आपां जकारा बाबा दीप सिंह साहब जी जदों छड़िया जकारा ना बाबा जी ने तुरकड़े सुथणा दे विच फस फस डिगदे सी एक दूजे च अगे नहीं सी पैर तुना दे कोल हुंदे। आओ वो जकारा गजाइए वो जकारा महापुरखां दी तंदरुस्ती लई चढ़दी कला लई जिथे बाबा सुखदेव सिंह साहब जी दी तंदरुस्ती चढ़दी कला लई उत्थे बाबा कुलवंत सिंह साहब जी सारे साधु नानक सर दे सत्कारयोग बाबा हरभजन सिंह जी भाई साहिब गुर इकबाल सिंह जी गुरु प्यारे वो सारिया हस्तियां ने सब का धन्यवाद करिए। ज्ञानी पिंदरपाल सिंह जी कई दिनों तो बीमार चल रहे उन्होंने चढ़ती कला लई अरदासा करिए। आओ गर्ज के सतगुरु जी तो मंगिए कलगी वालिया तेरे पंथ नूं बाबे सुखदेव सिंह जी वर्गे साधुआं दियां बहुत लोड़ां तंदरुस्तियां लंबियां उमरां बख्शी ताकि बहुत लंबे समय पंथ की चढ़ती कला लई ए रब दे प्यारे गुरबाणी गुरमत गुर इतिहास घर घर दे विच पहुंचा देन तेरे झंडे सारी दुनिया ते चला देन। जकारा बुलावे निहाल हो जावे सत श्री अकाल अकाल जगिया बाजा मारियो सतगुरु रख लियो फर्ज बाणे दी लाज जितो गुप्ता सिंह शहीदो सिंह तंदरुस्ती चढ़दी कला लई गजो सारी वाह वाह सत श्री अकाल। बीबीओ दियो अपनी वारी गर्जो एक वारी बब्बर शेरनिया बन के सत श्री शहीद बाबा दीप सिंह जी दे चरना रूपा है सत श्री अकाल अकाल अकाल।
दरबारे अकाल देग तेग फतेह गुरु पंथ खालसे दी हर मैदान फतेह। इतों अगे ना जावा बाबा जी ने फिर की कीता तो कहे बचन बोल पका दते गिरे जे आसमानी चे जमी उलटी पलट जाए कमर अपनी हस्ती लेके कूजा में सिमट जाए मुल्क बदले मल्क बदले जमीनों आसमां बदले मगर ये मुमकिन नहीं कि एक गुरसिख की जुबान बदले। मर्द जो कहते हैं वो करके दिखा देते हैं। श्री मान संत बाबा कुलवंत सिंह साहब जी का रोम रोम करके धन्यवाद। भागा वाले हो ऐसे साधुओं की संगत करो फिर की मिलेगा ये लोग सुखिए पर लोग सुहेले नानक हर प्रभ आपे मेले। उन्होंने सारे नाल दे सिंघां दा धन्यवाद बाबा अमनदीप सिंह साहब होरां दा भी धन्यवाद जिन्हें बड़ा ही प्रेम बख्शिया स्टेज की सेवा निभा रहे हैं ते बाबा सुखदेव सिंह साहब जी ओ जीओ आया जी सदके आया कृपा रखियो खुशे रखियो सारे साधुओं का धन्यवाद। साड़ी कैसेट चन मां सुलखणी का महापुरखों के श्री अकाल तख्त साहब के उद्देशों अनुसार बाबा श्री चंद साहब जी के नगमे उच्च सा और भलाई वास्ते मनुख आया की करन ते करदा की वह जल्दी रिलीज़ की जा रही शाइन स्टार समारोह वालों वो नगमे सुनाए। संगत जी 24 तारीख मांडी हरियाणा कुरुक्षेत्र के लागे संत बाबा गुरविंदर सिंह जी मांडी साहब वाले महापुरख बहुत ही प्यारे चढ़ती जवानी के साधु जिन्हों के चेहरे का नूर जलाल झलिया नहीं जाता उत्थे 24 तारीख में बड़ा व्डा समागम हो रहा और उतों भी लाइव MH1 वाले कर रहे हैं। इन्हों वीर का धन्यवाद जिन्होंने हर रोज़ ही महापुरखों के दर्शन करवाने शुरू करते अमृत वेले श्री हेमकुंड साहब के दर्शन करवाते रोम रोम करके धन्यवाद। साथ दे रहे सी मेरा जसवंत सिंह कवल निधान सिंह जी मुलांपुरी गुरजीत सिंह जी गौरी जवर जंग सिंह जी जिहड़े अंग संग न्याले नाल ही रहिंदे आ सारिआं दा धन्नवाद। सारी दुनिया च अफगानिस्तान तो भी कई वीरां दे फोन आए भी नैट दे जरिए सुणदे आ इंग्लैंड यूरोप सारे बाकी दे जिन्नियां कंट्रियां प्रेम करदे दस रहिआं नाल उह अज दा प्रोग्राम सारे वेख रहे आ देसां परदेसां च उन्हां सारे वीरां वल्लों इन्हां महापुरखां दा धन्नवाद जिन्होंने उत्थे बैठिआं नूं दर्शन करवाते सारे रागी ढाडी प्रचारक साधु संत महात्मा जिन्हां दा रोम रोम करके धन्नवाद। साउंड वाले वीडियो वाले वीरां दा धन्नवाद जी। आओ अगला प्रोग्राम बहुत वधिया सजो संगत जी जे थोड़ा चले भी हो जल पानी वरत के फिर आके सजो महापुरखां दे ओ कमाई वाले बचन ने एक एक बचन वो जिहड़ा हीरे जवाहरातां तो भी महंगे ने ये बचन कदे कदे सुन नूं मिलणगे सो जरूर आके सुनियो। सब दा धन्नवाद सारिआं दा चैनल वालिआं दा दूसरे वीडियो वाले वीरां दा सब दा धन्नवाद। वाहेगुरु जी का खालसा। मैं क्या जी वाहेगुरु जी का खालसा वाहेगुरु जी की फतेह।